बाकी माशाल्लाह जी अच्छे कबूतर ने, मजा आया देख के। एक जी दूरों होने का जो मकसद से पूरा हो गया। ਜਿਹੜਾ ਮੈਂ ਜੂ ਤੇਰੇ ਕੋ ਗਾਂ ਜਾਣਾ ਕਿ ਨਹੀਂ ਪਿਛਾਂ ਹੀ ਆਉਂਗੀ ਹੈ ਜਿਹੜਾ ਮੈਂ ਜਿੱਤ ਗਏ ਨੇ ਮੈਚ ਹੁਣ ਫਾਈਨਲ ਹੈ ਗੂੰ ਅੱਛਾ ਹਾਂ ਸੈਮੀ ਫਾਈਨਲ ਅਗੋਂ ਇੰਡੀਆ ਦਾ ਤੇ ਇੰਗਲੈਂਡ ਦਾ ਸੈਮੀ ਫਾਈਨਲ ਹੈਗਾ ਤੇ ਅਗੋਂ ਫਾਈਨਲ 'ਚ ਪਹੁੰਚ ਗਏ ਨੇ ਕਿ ਨਹੀਂ ਇਹ ਫਾਈਨਲ ਪਹੁੰਚ ਗਏ ਬਚ ਗਏ ਨੇ ਤੇ ਬਿਸਤੀ ਬੜੀ ਸੀ ਅੱਲਾ ਸਟਾਰਟ ਲੈ ਆ ਸੀ ਨੋ ਸਟਾਰਟ ਲੈ ਜਦ ਬਿਲਾ ਨਾ ਹੋ ਜੂਗੀ ਉਹ ਬੜੀ ਹੋਣੀ औज़ु बिल्लाहि मिनश शैतान रजीम बिस्मिल्लाहिर रहमान रहीम। अस्सलाम वालेकुम दोस्तों, मैं अदनान सनी, परवाज़ है जुनून से। आज आए हुए हम उस्ताद इम्तियाज़ हीरा बीना वाले से, जैसा कि कल स्टेटस लगाया हुआ था, आज इनकी तरफ पहुँचे हैं और इनसे अभी पहले थोड़ी देर पहले कुछ कबूतरों के बारे में बात हुई है, अब जो है ऑनलाइन इनसे बात होगी और कुछ कबूतर परवरी के बारे में, कबूतरबाजी के बारे में। और हमारे साथ हैं नदीम असगर भाई कबूतरबाजी के राजूज के से, तो करते हैं स्टार्ट। जी अस्सलाम वालेकुम दोस्तों, कबूतरबाजी के राजूज के यूट्यूब चैनल से मैं हूँ आपका अपना दोस्त नदीम असगर। दोस्तों आज आपको पता है कि आज दो बड़े इंटरव्यू थे, उस्ताद मीनवाज घुमन साहब का और दूसरा उस्ताद इम्तियाज़ हीरा बीना वाले का। दोस्तों उनके आगाज़ में भी यही मैंने किया और आज अभी भी वही कहूँगा, क्योंकि ये दोनों वो उस्ताद वो नाम है जिन्होंने पंजाब की कबूतर परवरी में और ओवरऑल जो हमारा शौक है उसमें बहुत ज़्यादा खिदमात है इन दोनों असातिज़ा कराम की। तो आज मज़ीद तबी या कुछ मज़ीद बातें करने से करे बगैर जो है मैं उस्ताद जी की तरफ चलूँगा और उस्ताद जी से गपशप लगाएंगे। दोस्तों बात होगी बेसिकली जो उस्ताद जी से तकरीबन दो घंटे हो गए पास बैठे हुए, तो पुरानी जो ब्लड लाइन स्पेशल स्पेसिफिक जो ब्रीड्स हैं सियालकोट की, उनके हवाले से गुफ्तगू हो रही थी और इनके पास जो पुराने कबूतर हैं सियालकोट के, जो एक स्पेसिफिक ब्लड लाइन यही इसी एरिए की काउंट की जाती है, उस हवाले से बड़े अच्छे कबूतर देखने को मिले। कम कबूतर मैं ये कह सकता हूँ कि मैं जो सियालकोट ही अच्छे कबूतर हैं वो पहली दफ़ा देखे हैं, इससे पहले जो पुराने कबूतर थे वो देखे, लेकिन एक अरसे के बाद टाइम एक काफ़ी टाइम के बाद जो है ना वो दोबारा ये कबूतर देखने को मिले। तो उस्ताद जी के मुतालिक एक सबसे बड़ा जो मुहिमा जो मैं इस छत पे आ जाने का मकसद था वो यही था कि अली वाले कबूतर, मुझे भी 2-2.5 साल हो गए हैं चैनल बनाए हुए कबूतरबाजी के राजो रमो सोशल मीडिया से एक्टिव हूँ, वीलॉग भी अपने करता हूँ, बेशुमार इंटरव्यू कर चुका हूँ, कोई ऐसा बड़ा उस्ताद नहीं जिसका मैंने इंटरव्यू नहीं किया हुआ, तो मैंने कहीं अली वाले कबूतर नहीं थे देखे। तो आज मेरा वो जो एक दिमाग के अंदर एक अभाम था कि अली वाले कबूतर होते कैसे हैं, वो भी किसी हद तक क्लियर कर दिया और क्या बातें हुई, क्या गुफ्तगू हुई अली वाले कबूतरों के मुतालिक, यहीं से आगाज़ करूँगा क्योंकि मार्केट के अंदर बेशुमार अली वाले कबूतर आजकल घूम फिर रहे हैं, कोई हर दूसरा बंदा ये दावा करता है यार ये अली वाले या इस तरह के अली वाले थे। अब इनसे बढ़कर अली वालों की ना कोई डेफिनेशन कर सकता है और ना ही कोई उनके बारे में बता सकता है इनसे बढ़ के अली वाले कैसे कबूतर थे। तो यहीं से मैं आगाज़ करता हूँ, चलता हूँ उस्ताद जी की तरफ, साथ में कुछ दोस्त भी बैठे हैं उनका तारुफ भी करते हैं। अस्सलाम वालेकुम उस्ताद मोहतरम। वालेकुम सलाम। उस्ताद मोहतरम कैसे हैं आप? अल्लाह का करम। तबीयत कैसी है? सबसे पहले तो आपका दिल की गहराइयों से मैं शुक्रिया अदा करता हूँ कि अपने कीमती स्केड्यूल के अंदर से आपने टाइम निकाल के जो वो हमें टाइम दिया है उसका तो बहुत शुक्रिया। और ये श्रोया साहब बैठे हुए हैं साथ, शागिर्दे ख़ास, राइट हैंड लेफ्ट हैंड और दिल के बड़े करीब शागिर्द हैं उस्ताद इम्तियाज़ साहब के। और ये घुमन साहब, इनको तो आप सभी जानते होंगे किसी हद तक, क्या हाल चाल है घुमन साहब? चले माशाल्लाह। और श्रेया साहब आप सुनाएं कैसा शौक चल रहा है? अल्हम्दुलिल्लाह अल्लाह का शुक्र है, बस घूम फिर के शौक कर रहे हैं। अल्लाह एक ही गल है, शौक घूम फिर के होता है, एक ही बैठ के। चलिए अल्लाह खैर। और उस्ताद जी आप सुनाएं कैसे? शुक्र है अल्हम्दुलिल्लाह। अच्छा उस्ताद जी माशाल्लाह, सबसे पहले तो आपके पंजाब के शौक के अंदर बहुत ज़्यादा खिदमात हैं,
तो उसके लिए आपको सलूट है, माशाल्लाह बड़े अच्छे तरीके से शौक लेके चल रहे हैं। अच्छा उस्ताद जी, मेरा पहला सवाल मैं यहीं से आगाज़ करूंगा, बाकी सारे रूटीन में सवालात होते हवाते रहते हैं। अली वाले कबूतर क्या थे, क्या है, क्या अब भी कहीं मौजूद है, किस हालत में थे, क्या सूरत हाल थी, इस बारे में हमें बताइएगा ज़रा। अभी काफ़ी अर्सा हुआ है मेरी नज़र से नहीं गुजरे। ये हमारे बहुत से बहुत प्यारे दोस्त हैं, भाई हैं, सलाम खान साहब, उनके ये घर के कबूतर हैं, उनके वाले साहब थे इकबाल खान साहब, उनके दादा ये सरदार खान साहब, ये सरदार खान साहब से चले हैं। अब तो शायद ही किसी के पास नजर आते हो जो हमने कबूतर अली वाले देखे हुए हैं। उस वक्त भी तादाद में ये बहुत ज्यादा नहीं थे, लेकिन जो मैंने कबूतर देखा हुआ एक अली वाला, वो बहुत गाढ़ा कल सिरा कबूतर था। इधर तक आज का जो लोग बताते हैं ना, मथे बल्ले कान चिट्टे, वो कबूतर वो नहीं सी, पिंडे ते छाप सी हल्का, पर चकाले चिट्टे पार सन, दो चकाले चिट्टे पार सन, और लाल डोरे वाली अख सी उसकी, उस कबूतर वो काली चुन सी, काले पंजे सन, वो गाढ़ा कल सिरा कबूतर सी, ते थोड़ा साइज दा ही वड्डा कबूतर सी, पक्के बड़े सन अपने घर दे वापस आंदे। वो कबूतर मैं एक देखिया होया कबूतर अली वाला जिहड़ा सी, वो भी मेरे मामू नू, उन्होंने अल्लाह जा नसीब करे और उस्ताद अरजाक साहब नू अल्लाह जा नसीब करे, उन्होंने एक बच्चा दिता सी के ऐ अली वाला बच्चा, कबूतर दा बच्चा। उस्ताद अरजाक साहब ने कह के दिता सी, उस्ताद अरजाक साहब ने कह के दिता सी के अली वाला है। ਉਹ ਅਸਾਂ ਕਬੂਤਰ, ਮੈਂ ਉਦੋਂ ਛੋਟਾ ਸਾਂ, ਉਹ ਪੱਠਾ ਬਣ ਗਿਆ ਉਹ ਮੇਰੇ ਕੋਲ ਘਰ ਰਿਹਾ, ਉਹ ਜੋੜਿਆਂ ਦੇ ਵਿੱਚ ਉਹ ਕਬੂਤਰ ਸੀ ਅਲੀ ਵਾਲਾ। ਉਸ ਤੋਂ ਬਾਅਦ ਕੋਈ ਕਬੂਤਰ ਉਸ ਮਿਆਰ ਦਾ ਨਜ਼ਰ ਹੀ ਨਹੀਂ ਪਿਆ ਹੁੰਦਾ ਨਾ ਕਿ ਮੈਂ ਦੇਖਿਆ, ਉਸ ਤੋਂ ਬਾਅਦ ਕੋਈ ਕਬੂਤਰ ਅਲੀ ਵਾਲਾ ਉਸ ਦਾ ਮੈਨੂੰ ਨਜ਼ਰ ਹੀ ਨਹੀਂ ਪਿਆ। ਠੀਕ ਹੋ। ਅੱਛਾ ਉਸਤਾਦ ਜੀ, ਇਸ ਤੋਂ ਇਲਾਵਾ ਤੁਸੀਂ ਗੱਲ ਕੀਤੀ ਕਿ ਇਹਨਾਂ ਦੀ ਅੱਖ ਡੋਰੇਦਾਰ ਹੁੰਦੀ, ਮੈਂ ਉਸਤਾਦ ਜੀ ਇਹ ਸਵਾਲ ਸਿਰਫ ਇਸ ਤੋਂ ਕਰਨ ਚਾਹ ਰਿਹਾ, ਮਾਰਕੀਟ 'ਚ ਬੇਸ਼ੁਮਾਰ ਲੋਕ ਰੰਗ ਬਿਰੰਗੇ ਕਬੂਤਰ ਅਲੀ ਵਾਲੇ ਲੈ ਕੇ ਅਤੇ ਦੋਸਤਾਂ ਦੇ ਨਾਲ ਨਾਲ, ਮੈਂ ਹੁਣ ਖੁੱਲ੍ਹ ਕੇ ਕਹਿਣਾ ਨਹੀਂ ਚਾਹੁੰਦਾ, ਬੜੇ ਮਾਮਲਾਤ ਖਰਾਬ ਕਰਦੇ ਨੇ, ਅਤੇ ਇਹ ਪੁੱਛਣ ਦਾ ਮਕਸਦ ਵੀ ਹੋਵੇ ਕਿ ਤਾਂ ਕਿ ਜਿਹੜੇ ਸਾਡੇ ਵਰਗੇ ਨਵੇਂ ਸ਼ੌਕੀਨ ਨੇ ਉਹ ਇਸ ਚੀਜ਼ ਤੋਂ ਮਹਿਫੂਜ਼ ਰਹਿ ਸਕਣ। ਅੱਛਾ ਉਸਤਾਦ ਜੀ, ਇੱਕ ਤਾਂ ਤੁਸੀਂ ਕਿਹਾ ਉਹਨਾਂ ਕਬੂਤਰਾਂ ਦੀ ਅੱਖ ਡੋਰੇਦਾਰ ਸੀ, ਉਹਨਾਂ ਦੀ ਜ਼ਮੀਨ ਦਾ ਕਲਰ ਕੀ ਸੀ ਜਿਹੜਾ ਅੱਖ ਦਾ ਹੁੰਦਾ ਹੈ? ਹਲੇ ਜ਼ਮੀਨ ਤੇ ਚਿੱਟੀ ਸੀ ਉਹਨਾਂ ਦੀ, ਉਹਨਾਂ ਦੀ ਜ਼ਮੀਨ ਚਿੱਟੀ ਸੀ, ਕਾਲੀ ਅੱਖ, ਕਾਲੀ ਧੀਰੀ ਸੀ, ਚਿੱਟੀ ਜ਼ਮੀਨ ਸੀ, ਨਾਲ ਲਾਲ ਡੋਰਾ ਡੋਰਾ ਜ਼ਰੇਦਾਰ ਜ਼ਰੇ ਜਿਹੜੇ ਨਾ ਲਾਲ ਲਾਲ ਚੱਲਦੇ ਸਨ। ਯਾਨੀ ਕਿ ਗਹਿਰੀ ਅੱਖ ਨਹੀਂ ਸੀ, ਗਹਿਰੀ ਅੱਖ ਨਹੀਂ ਸੀ, ਨਹੀਂ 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 ਬਿਲਕੁਲ ਪੱਕੀ ਅੱਖ ਸੀ। ਉਸ ਨੂੰ ਸਿਆਲਕੋਟੀ ਕਬੂਤਰਾਂ 'ਚ ਅਸੀਂ ਕਹਿੰਦੇ ਹਾਂ ਪੱਕੀ ਅੱਖ, ਜਿਹਦੇ 'ਚ ਲਾਲ ਡੋਰਾ ਹੁੰਦਾ ਨਾ, ਹਲਕਾ ਹਲਕਾ ਪਿੰਕ ਆਉਂਦਾ, ਇਹ ਅਸੀਂ ਕਹਿੰਦੇ ਹੁੰਦੇ ਹਾਂ ਸਿਆਲਕੋਟ 'ਚ ਪੱਕੀ ਅੱਖ ਦਾ ਕਬੂਤਰ ਹੈ। ਠੀਕ ਹੋ ਗਿਆ। ਔਰ ਜਿੱਥੋਂ ਤੱਕ ਮੈਨੂੰ ਥੋੜ੍ਹਾ ਬਹੁਤਾ ਪਤਾ ਕਿ ਉਹਦੇ ਵਿੱਚ ਸ਼ਾਇਦ ਕਸੂਰੀ ਕੋਈ ਭਰ ਪਿਆ ਹੋਵੇ ਉਹਨਾਂ ਕਬੂਤਰਾਂ 'ਚ, ਕਿਉਂਕਿ ਇਕਬਾਲ ਖਾਨ ਸਾਹਿਬ ਦਾ ਬੜਾ ਚੌਧਰੀ ਸਾਡੀ ਨਾਲ ਵੀ ਬੜਾ ਤਲਕ ਸੀ, ਆਉਣ ਜਾਣ 'ਚ ਕਸੂਰ ਵੀ ਕਈਆਂ ਲੋਕਾਂ ਨਾਲ ਉਹਨਾਂ ਦਾ ਅੱਛਾ ਤਲਕ ਸੀ। ਅਤੇ ਇਹਨਾਂ ਦਾ ਅਲੀ ਵਾਲਾ ਜਿਹੜਾ ਨਾ, ਉਹ ਨਾਂ ਕਿਵੇਂ ਚੱਲਿਆ ਸੀ, ਉਹ ਇਹਦੇ ਬਾਰੇ ਕੋਈ ਥੋੜ੍ਹਾ ਜਿਹਾ ਅਗਰ ਹੈ ਤਾਂ? ਸਾਨੂੰ ਜਿਹੜੀ ਅਸਾਂ ਸਟੋਰੀ ਸੁਣੀ ਹੋਈ ਹੈ ਉਹਦੇ ਹਿਸਾਬ ਨਾਲ ਲੱਗਦਾ ਬਿਹਤਰ ਧਿਆਨ ਦਿਓ ਕਿੰਨੀ ਸਹੀ ਸੀ ਕਿੰਨੀ ਸੱਚ ਸੀ। ਅਲੀ ਸੀ ਇੱਕ ਮਾਸ਼ਕੀ ਜਿਹਨੂੰ ਦਸ 'ਚ ਕਹਿੰਦੇ ਸਨ, ਆਵਾਜ਼ ਪੈਂਦੀ ਸੀ ਉਹ ਕਿਧਰੇ ਇਹਨਾਂ ਦੇ ਘਰ ਇੱਥੇ ਜਿੱਥੇ ਸਰਦਾਰਾਂ ਸਾਹਿਬ ਰਹਿੰਦੇ ਸਨ ਜਾਂ ਇਕਬਾਲ ਸਨ, ਇਹਨਾਂ ਦੇ ਘਰ ਦੇ ਕੋਲ ਕਿਧਰੇ ਕਿਰਾਏ 'ਤੇ ਆ ਕੇ ਰਿਹਾ, ਉਹਦੇ ਕੋਲ ਦੋ ਜੋੜੇ ਸਨ। ਉਹ ਉਹਦੇ ਪਿੱਛੇ ਪੁਲਿਸ ਪਈ ਅਤੇ ਉਹ ਨੱਠਿਆ ਅਤੇ ਇੱਕ ਜੋੜਾ ਰਹਿ ਗਿਆ, ਉਹ ਜੋੜਾ ਇਹਨਾਂ ਕੋਲ ਆਇਆ, ਉਹ ਅਲੀ ਵਾਲਾ ਕਬੂਤਰ ਸੀ, ਚੌੜੀ ਛਾਤੀ ਸੀ, ਪਿੱਛੋਂ ਬੰਦ ਸੀ, ਪਰ ਇਹਨਾਂ ਦੇ ਬਾਹਰਲੇ ਜਿਹੜੇ ਨੇ ਉਹ ਤਿੰਨ ਤਿੰਨ ਪਰ ਪਦਰੇ ਤਕਰੀਬਨ ਆਉਂਦੇ ਸਨ। ਉਸ ਵਕਤ ਪਰਾਂ ਦੀ ਸ਼ੇਪ ਅਸੀਂ ਚੌੜੇ ਪਰ ਦੇ ਕਬੂਤਰ ਸਨ, ਬਰੀਕ ਪਰ ਦੇ ਨਹੀਂ ਸਨ, ਬਰੀਕ ਪਰ ਦੇ ਕਬੂਤਰ ਨਹੀਂ ਸਨ, ਚੌੜੇ ਜਸੀਮ ਕਬੂਤਰ ਸਨ, ਵੱਡੇ ਪਲਿਆਂ ਵਾਲੇ, ਬੜੇ ਸਿਆਣੇ ਕਬੂਤਰ ਸਨ। ਤੇ ਉਸਤਾਦ ਜੀ ਕਿੰਨਾ ਉੱਡਦੇ ਹੁੰਦੇ ਸਨ, ਤੁਸੀਂ ਉੱਡਦੇ ਵੀ ਵੇਖਿਆ ਰੀਅਲ ਟਾਈਮ ਉਹਨਾਂ ਦਾ ਕੀ ਸੀ? ਉੱਡਦੇ ਦੇਖੇ ਜਿਹੜਾ ਸਾਡੇ ਕੋਲ ਕਬੂਤਰ ਸੀ ਨਾ, ਉਹਦਾ ਬੱਚਾ 12 11 12 1 ਵਜੇ ਤੱਕ ਉੱਡਦਾ, ਯਾਨੀ ਕਿ 11 ਵਜੇ 11 12 ਵਜੇ ਦਾ ਪੱਕੇ ਸਨ ਉਹ ਉੱਡਦਾ ਸੀ,
ਉਹਦਾ ਬੱਚਾ ਉਹ ਆਪੀ ਵੀ ਇੰਨਾ ਘਿਉੜਿਆ ਸੀ ਬੱਚਾ ਸਾਂ ਉਹਨੂੰ ਮੈਂ ਮਾਮੂ ਕੋਲੋਂ ਆਪਣੇ ਕੋਲੋਂ ਫਿਰ ਲੈ ਆਉਂਦਾ ਸੀ ਆਪਣੇ ਕੋਲ ਜੋੜਿਆਂ 'ਚ ਠੀਕ ਹੋ ਗਿਆ ਅੱਛਾ ਉਸਤਾਦ ਜੀ ਮਾਸ਼ਾਅੱਲਾ ਜਿਸ ਜ਼ਮੀਨ ਨਾਲ ਤੁਹਾਡਾ ਤਲਕ ਹੈ ਸਿਆਲਕੋਟ ਨਾਲ ਕਬੂਤਰਬਾਜ਼ੀ ਦੇ ਵਾਲੇ ਨਾਲ ਬੜੀ ਜ਼ਰਖੇਜ਼ ਜ਼ਮੀਨ ਹੈ ਬੜੇ ਵੱਡੇ ਵੱਡੇ ਨਾਲ ਪੰਜਾਬ ਨੂੰ ਪਾਕਿਸਤਾਨ ਨੂੰ ਦਿੱਤੇ ਇਹ ਉਹੀ ਚੰਦ ਇੱਕ ਸਪੈਸੀਫਿਕ ਸਾਡੇ ਇਲਾਕੇ ਨੇ ਜਿੱਥੋਂ ਪੂਰੀ ਦੁਨੀਆ ਨੂੰ ਕਬੂਤਰ ਗਏ ਹਾਈ ਫਲਾਇਰ ਦਾ ਉਹ ਇੱਥੋਂ ਹੋਏ ਜਾਂ ਕਿਸੇ ਹੋਰ ਸ਼ਹਿਰ ਤੋਂ ਹੈ ਤਾਂ ਪਾਕਿਸਤਾਨ ਦੇ ਸਾਡੇ ਕਬੂਤਰ ਜਿਹੜੇ ਸਾਡੇ ਇਸ ਏਰੀਏ ਦੇ ਕਬੂਤਰ ਸਨ ਉਸਤਾਦ ਜੀ ਪੁਰਾਣੇ ਕਬੂਤਰ ਜਿਹੜੇ ਮੈਂ ਬਚਪਨ 'ਚ ਵੇਖੇ ਹੁਣ ਉਹਨਾਂ ਕਬੂਤਰਾਂ ਤੋਂ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਉਹ ਕਬੂਤਰ ਕਿੱਥੇ ਚਲੇ ਗਏ ਨੇ ਮੈਂ ਬੜੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਐਕਚੁਅਲੀ ਹਾਲੇ ਵੀ ਹੋ ਸਕਦਾ ਤੁਹਾਡੀ ਅਪਰੋਚ ਨਹੀਂ ਹੋਈ ਉਹਨਾਂ ਕੋਲੋਂ ਘਰਾਂ ਤੱਕ ਜਿੰਨਾ ਕੋਲੋਂ ਉਹ ਕਬੂਤਰ ਮੌਜੂਦ ਨੇ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਠੀਕ ਹੈ ਲੇਕਿਨ ਉਹ ਜਦੋਂ ਨਵਾਂ ਇੱਕ ਦੌਰ ਚੱਲਦਾ ਹੈ ਨਾ ਬਈ ਇਸ ਵੇਲੇ ਫਲਾਣੇ ਦਾ ਹਰ ਬੰਦਾ ਕੋਸ਼ਿਸ਼ ਕਰਦਾ ਮੈਂ ਉਹ ਲੈਵਾਂ ਉਹ ਪਿਛਲੇ ਚੰਨ ਮੌਕੇ ਹੁੰਦੇ ਨੇ ਫਿਰ ਪਿਛਲੇ ਬਣਦੇ ਨੇ ਜਿਹੜੇ ਲੋਕਾਂ ਕੋਲ ਹੈ ਨੇ ਹਾਲਾਂ ਵੀ ਹੈ ਨੇ ਐਨੀ ਕੁ ਸਿਆਲਕੋਟ 'ਚ ਨੇ ਸਿਆਲਕੋਟ 'ਚੋਂ ਬਾਹਰ ਵੀ ਹੈ ਨੇ ਲਾਹੌਰ 'ਚ ਬਹੁਤ ਅੱਛੇ ਸਿਆਲਕੋਟੀ ਕਬੂਤਰ ਹੈ ਮੌਜੂਦ ਨੇ ਦੁਬਈ 'ਚ ਬਹੁਤ ਅੱਛੇ ਸਿਆਲਕੋਟੀ ਕਬੂਤਰ ਹੈ ਨੇ ਮੌਜੂਦ ਨੇ ਐਨਾ ਸ਼ਾਇਦ ਕੋਈ ਤਾਂ ਬਹੁਤ ਅੱਛੇ ਕਬੂਤਰ ਸਿਆਲਕੋਟੀ ਲੋਕਾਂ ਕੋਲ ਹੈ ਨੇ ਇਹਨਾਂ ਲੋਕਾਂ ਨੇ ਤੁਹਾਡੇ ਸ਼ਹਿਰ ਕੱਢ ਕੇ ਤੁਹਾਡਾ ਕਬੂਤਰਾਂ ਦੇ ਵਿੱਚ ਹੀ ਤੁਸੀਂ ਜ਼ਿੰਦਗੀ ਕੱਢੀ ਉਹ ਥੋੜਾ ਜਿਹਾ ਸਾਨੂੰ ਉਹਨਾਂ ਦਾ ਇੰਟਰੋਡਕਸ਼ਨ ਦਿਓ ਤਾਂ ਕਿ ਅਸੀਂ ਅਗਰ ਕਿਤੇ ਕਬੂਤਰ ਸਾਹਮਣੇ ਆ ਸਕੇ ਤਾਂ ਅਸੀਂ ਵੀ ਪਹਿਚਾਣ ਜਿਹੜੇ ਓਰਿਜਨਲ ਬਟੇਰੇ ਕਬੂਤਰ ਸਨ ਉਹਨਾਂ ਦੇ ਥੋੜ੍ਹਾ ਜਿਹਾ ਸਾਨੂੰ ਡੈਫੀਨੇਸ਼ਨ ਅਤੇ ਉਹਨਾਂ ਦੀ ਪਹਿਚਾਣ ਦੱਸੋ ਕਿਸ ਤਰ੍ਹਾਂ ਦੇ ਉਹ ਕਬੂਤਰ ਹੋਏ ਕਿਉਂਕਿ ਤੁਹਾਡੇ ਕੋਲ ਵੀ ਮਾਸ਼ਾਅੱਲਾ ਬੜੀ ਸ਼ਾਨਦਾਰ ਆ ਲੱਗਦੀ ਜਿਹੜੇ ਚੂਹੇ ਕਬੂਤਰ ਹੋਏ ਨੇ ਇਹ ਗਹਿਰੀਆਂ ਅੱਖਾਂ 'ਚ ਹੋਏ ਨੇ ਇਹਨਾਂ ਦੀਆਂ ਮੋਮੀ ਨੋਕਾਂ ਸਨ ਕਾਲੀਆਂ ਕਾਲੀਆਂ ਅਤੇ ਚਿੱਟੀਆਂ ਚਿੱਟੀਆਂ ਪਿਓਰ ਮੋਮੀ ਨਹੀਂ ਗ੍ਰੇ ਗ੍ਰੇ ਨੋਕਾਂ ਸਲੇਟੀ ਕਲਰ ਸਲੇਟੀ ਕਲਰ ਦੀਆਂ ਸਾਡੇ ਗ੍ਰੇ ਵੱਡੇ ਮੋਹਰਿਆਂ ਵਾਲੇ ਚੂਹੇ ਕਬੂਤਰ ਵੀ ਹੋਏ ਨੇ ਜਿਹੜੇ ਵੱਡੇ ਮੋਹਰਿਆਂ ਵਾਲੇ ਹੋਏ ਲੰਮੇ ਮੋਹਰਿਆਂ ਵਾਲੇ ਚੂਹੇ ਕਬੂਤਰ ਇਹਨਾਂ ਦੀ ਸਿਰ ਦੀ ਸ਼ੇਪ ਇੱਕ ਸਪੈਸ਼ਲ ਤਰ੍ਹਾਂ ਦੀ ਹੁੰਦੀ ਹੈ ਜਿੱਦਾਂ ਵਜੂਦਾਂ ਕਿਹੜਿਆਂ ਦੇ ਕਬੂਤਰ ਹੋਏ ਨੇ ਜਿਹੜੇ ਚੂਹਿਆਂ ਦੀ ਗੱਲ ਹੋਈ ਹੈ ਚੂਹੇ ਨੇ ਨਾ ਇਹ ਦਰਮਿਆਨੇ ਕਬੂਤਰ ਹੋਏ ਨੇ ਮਤਲਬ ਬਹੁਤ ਵੱਡੇ ਵੇਟ ਦੇ ਨਹੀਂ ਹੋਏ ਦਰਮਿਆਨੇ ਵੇਟ ਦੇ ਕਬੂਤਰ ਹੋਏ ਨੇ ਅੱਛੇ ਕਬੂਤਰ ਹੋਏ ਨੇ ਇਹਨਾਂ ਦੇ ਮਤਲਬ ਜਿਸਮ ਜੁਸਮ ਬੜੇ ਚ ਚਲੋ ਮਾਸ਼ਾਅੱਲਾ ਮਾਸ਼ਾਅੱਲਾ ਅੱਛਾ ਉਸਤਾਦ ਜੀ ਇਸ ਤੋਂ ਇਲਾਵਾ ਇਹ ਕਿਹੜੇ ਬੀਆਂ ਦੇ ਲੰਮੇ ਪਰਾਂ ਦੇ ਬੜੇ ਕੁੰਦਿਆਂ ਦੇ ਕਬੂਤਰ ਉਸਤਾਦ ਜੀ ਜਿਹੜੇ ਚੂਹੇ ਕਬੂਤਰ ਨੇ ਕਿਹੜੇ ਘਰੋਂ ਚੱਲੇ ਕਿਵੇਂ ਚੱਲੇ ਥੋੜੀ ਜੀ ਤਾਰੀਖ ਵੀ ਅਗਰ ਲੰਮੇ ਚ ਹੈ ਤਾਂ ਸਾਡੇ ਨਾਲ ਸ਼ੇਅਰ ਇੰਡੀਆ ਪਾਕਿਸਤਾਨ ਵਾਲਾ ਹੁੰਦਾ ਤਾਂ ਪਹਿਲਾਂ ਦਾ ਨਹੀਂ ਸਾਨੂੰ ਪਤਾ ਕਿਉਂਕਿ ਸਾਨੂੰ ਆਪੀ ਹੋਸ਼ ਨਹੀਂ ਕੋਈ ਬਾਅਦ ਦੀ ਪਦਾਇਸ਼ ਆ ਲੇਕਿਨ ਉਸ ਤੋਂ ਬਾਅਦ ਸਾਡੇ ਕੋਲ ਇੱਥੇ ਮਾਸਟਰ ਅਬਦੁੱਲਾ ਸਾਹਿਬ ਸਨ ਦਸਤਾਨੇ ਵਾਲੇ ਉਹਨਾਂ ਕੋਲ ਮੇਰਾ ਸ਼ਾਇਦ ਟੇਲਰਾਂ ਦਾ ਕੰਮ ਸੀ ਦਸਤਾਨੇ ਵਾਲੇ ਸਨ ਹਾਂਜੀ ਉਹਨਾਂ ਦੇ ਕੋਲ ਹੈ ਕਬੂਤਰ ਆਏ ਨੇ ਅਤੇ ਇਹ ਆਪਣਾ ਹੰਸਰਾਜ ਕੋਲ ਦੇ ਕਬੂਤਰ ਸਨ ਜਿਹੜੇ ਉਹਨਾਂ ਕੋਲੋਂ ਉਹਨਾਂ ਕੋਲ ਸ਼ਿਫਟ ਹੋਏ ਜਦੋਂ ਪਾਰਟੀ ਲਾਲਾ ਹੰਸਰਾਜ ਵਾਲੇ ਲਾਲੇ ਹੰਸਰਾਜ ਇਹਨਾਂ 'ਚ ਮੋਤੀਆਂ ਵਾਲੇ ਦੇ ਟੈਪ ਦੇ ਨਿਕਲਦੇ ਸਨ ਚਿੱਟੇ ਵੀ ਇਹਨਾਂ 'ਚੋਂ ਨਿਕਲਦੇ ਸਨ ਇਹਨਾਂ 'ਚ ਸਲੇਟੇ ਵੀ ਨਿਕਲਦੇ ਸਲੇਟੇ ਵੀ ਨਿਕਲਦੇ ਸਨ ਠੀਕ ਹੋ ਸਰ ਜੀ ਇਹਨਾਂ ਦੇ ਜਿਹੜੇ ਪੰਜਿਆਂ ਦਾ ਟੈਕਸਚਰ ਸੀ ਉਹ ਡਾਰਕ ਸੀ ਲਾਈਟ ਸੀ ਤੇ ਗਾਜਰੀ ਸੀ ਨਹੀਂ ਇਹ ਡਾਰਕ ਪੰਜਿਆਂ ਦੇ ਸਨ ਜਾਮਨੀ ਪੰਜਿਆਂ ਦੇ ਸਨ ਮਗਰ ਇਹਨਾਂ 'ਚ ਜਿਹੜੇ ਸਲੇਟੇ ਨਿਕਲਦੇ ਸਨ ਉਹ ਸਲੇਟੇ ਨਹੀਂ ਸਨ ਹੁੰਦੇ ਉਹ ਖਾਕੀ ਜਿਹੇ ਖਾਕੀ ਦੇ ਬਾਅਦ ਦੋਸਤ ਕਨਸੈਪਟ ਸਲੇਟਾ ਦੂਸਰਾ ਲੈ ਜਾਂਦੇ ਨਹੀਂ ਉਹ ਡਿਫਰੈਂਟ ਉਹ ਐਨ ਜਿਹੜਾ ਸਾਰਾ ਜਿਸਮ ਉਹਨਾਂ ਦਾ ਨਹੀਂ ਸੀ ਨਿਕਲਦਾ ਇੱਥੋਂ ਜਿਸ ਤਰ੍ਹਾਂ ਕਬੂਤਰ ਕਲਸੀਦਾ ਆਉਂਦਾ ਹੈ ਇਸ ਤਰ੍ਹਾਂ ਜਾਂ ਜੌਂਸਲਾ ਕਬੂਤਰ ਆਉਂਦਾ ਇਸ ਤਰ੍ਹਾਂ ਉਸ ਹਿੱਸੇ ਤੋਂ ਸਲੇਟੀ ਹੁੰਦੇ ਆ ਅੱਛਾ ਇਹਨਾਂ ਦੇ ਕੰਨ ਵੀ ਚਿੱਟੇ ਹੁੰਦੇ ਸਰ ਕੰਨ ਵੀ ਚਿੱਟੇ ਹੁੰਦੇ ਸਰ ਠੀਕ ਹੋ ਗਿਆ ਤੇ ਸਾਰਿਆਂ ਦੇ ਨਹੀਂ ਸੁਣਾਉਂਦੇ ਸਾਰਿਆਂ ਦੀ ਕੋਈ ਕੋਈ ਦਾਗ ਵਾਲੇ ਵੀ ਨਿਕਲਦੇ ਸਨ ਦਾਗ ਵਾਲੇ ਵੀ ਨਿਕਲਦੇ ਸਨ ਵਿੱਚ ਬਿਲਕੁਲ ਚਿੱਟੇ ਵੀ ਕਈ ਨਿਕਲ ਆਉਂਦੇ ਹਨ ਮੋਤੀਆਂ ਵਾਲੇ ਵੀ ਨਿਕਲਦੇ ਸਨ ਮੋਤੀਆਂ ਵਾਲੇ ਵੀ ਨਿਕਲਦੇ ਜਿਹੜੇ ਘਰ ਪਏ ਬੇਸਿਕਲੀ ਨਾ ਮਾਸਟਰ ਸਾਹਿਬ ਦੇ ਜਿਹੜੇ ਸਨ ਮਾਸਟਰ ਸਾਹਿਬ ਦੇ ਲਾਲ ਮੋਤੀਆਂ ਵਾਲੇ ਕਬੂਤਰ ਸਨ
ਇਹਨਾਂ ਚ ਲਾਲ ਮੋਤੀਆਂ ਵੀ ਨਿਕਲਦੇ ਉਹਨਾਂ ਵਿੱਚ ਹੁੰਦੇ ਸਨ ਫਿਰ ਉਹਨਾਂ ਚੂਹੇ ਵਿੱਚ ਮਿਕਸ ਕੀਤੇ ਸਨ ਇਹਨਾਂ ਚ ਫਿਰ ਚੂਹੇ ਲਾਲ ਮੋਤੀਆਂ ਚੂਹੇ ਲਾਲ ਇਹਨਾਂ ਦੇ ਲਾਲ ਮੋਤੀਆਂ ਵਾਲੇ ਜਿਹੜੇ ਲਾਲ ਮੋਤੀਆਂ ਵਾਲੇ ਤੇ ਚੂਹਿਆਂ ਦੇ ਜਿਸਮਾਂ ਦਾ ਵੀ ਫਰਕ ਥੋੜਾ ਜਿਹਾ ਵੀ ਜ਼ਰਾ ਦੱਸਿਆ ਜੀ ਨਹੀਂ ਹੁਣ ਜਦੋਂ ਯਾਨੀ ਕਿ ਮਾਸਟਰ ਦੁੱਲਾ ਸਾਹਿਬ ਦੇ ਮਿਕਸ ਹੋ ਗਏ ਸਨ ਨਾ ਫਿਰ ਤਕਰੀਬਨ ਇੱਕੋ ਜਿਹੇ ਸਾਜ ਹੋ ਗਏ ਸਨ ਜਦੋਂ ਮਿਕਸ ਹੋ ਗਏ ਸਨ ਫਿਰ ਤੇ ਇੱਕ ਜੈਸੇ ਹਨ ਵੈਸੇ ਚੂਹੇ ਮਜ਼ਬੂਤ ਸਟ੍ਰਕਚਰ ਦੇ ਮਾਲਕ ਸਨ ਮਜ਼ਬੂਤ ਸਟ੍ਰਕਚਰ ਦੇ ਮਾਲਕ ਸਨ ਔਰ ਸਿਆਣੇ ਚ ਵੀ ਹੈ ਬਾਕੀ ਕਬੂਤਰਾਂ ਨਾਲੋਂ ਅੱਗੇ ਗਿਣੇ ਜਾਂਦੇ ਸਨ ਕਿ ਸਿਆਣੇ ਬੋਲੇ ਤੇ ਉਸਤਾਦ ਜੀ ਇਹਨਾਂ ਦੀ ਅੱਖ ਦਾ ਜਿਹੜਾ ਕਲਰ ਸੀ ਡਾਰਕ ਸੀ ਡਾਰਕ ਬਰਾਊਨ ਸੀ ਨੀਲਾ ਸੀ ਜ਼ਰੇਦਾਰ ਸੀ ਜਾਲੀਦਾਰ ਸੀ ਇਹ ਵੀ ਸਾਨੂੰ ਦੱਸੋ ਹੈ ਜਾਲੀਦਾਰ ਸੀ ਲੇਕਿਨ ਡਾਰਕ ਸੀ ਡਾਰਕ ਕਲਰ ਡਾਰਕ ਬਰਾਊਨ ਸੀ ਕਿ ਡਾਰਕ ਗ੍ਰੇ ਟਾਈਪ ਸੀ ਨਹੀਂ ਨਹੀਂ ਡਾਰਕ ਬਰਾਊਨ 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 ਟਾਈਪ ਦੇ ਸਨ ਕਰ ਲਾਈਟ ਵੀ ਨਿਕਲਦੇ ਸਨ ਜ਼ਿਆਦਾ ਗਾੜੇ ਵੀ ਨਿਕਲਦੇ ਸਨ ਕੁਝ ਲਾਈਟ ਵੀ ਅੱਖਾਂ ਲੈਂਦੀਆਂ ਹੁੰਦੀਆਂ ਸਨ ਕੋਈ ਗਾੜੇ ਵੀ ਹੁੰਦੇ ਸਨ ਠੀਕ ਹੋ ਗਿਆ ਅੱਛਾ ਉਸਤਾਦ ਜੀ ਇਸ ਤੋਂ ਇਲਾਵਾ ਮੈਂ ਤੇ ਮੇਰੇ ਆਪਣੇ ਅਲਫਾਜ਼ ਨੇ ਕੋਈ ਮੇਰੇ ਨਾਲ ਇਤਫਾਕ ਕਰੇ ਜਾਂ ਨਾ ਕਰੇ ਮੈਂ ਜਿਹੜੇ ਬਟੇਰੇ ਕਬੂਤਰ ਨੇ ਨਾ ਸਿਆਲਕੋਟ ਦੀ ਸ਼ਾਨ ਕਰਦਾ ਹਾਂ ਇਹ 'ਚ ਕੋਈ ਸ਼ੱਕ ਨਹੀਂ ਅਸੀਂ ਦੋ ਗੱਲਾਂ ਅਕਸਰ ਮੈਂ ਕਹਿੰਦਾ ਹੁੰਦਾ ਕਸੂਰੀ ਕਬੂਤਰਾਂ 'ਚ ਜਿਨ੍ਹਾਂ 'ਚ ਮਗਰ ਪਰ ਨਹੀਂ ਉਹ ਵੀ ਕੋਈ ਕਬੂਤਰ ਨਹੀਂ ਸਿਆਲਕੋਟੀ ਕਬੂਤਰਾਂ 'ਚ ਜਿਨ੍ਹਾਂ 'ਚ ਬਟੇਰਾ ਪਰ ਨਹੀਂ ਉਹ ਵੀ ਕੋਈ ਉਹ ਕੋਈ ਕਬੂਤਰ ਬਿਲਕੁਲ ਤੁਸੀਂ ਸੱਲਾਂ ਨੇ ਗੱਲ ਕੀਤੀ ਕਿ ਬੇਸ ਜਿਹੜੀ ਹੈ ਨਾ ਦੇਖੋ ਸਾਰਿਆਂ ਕਬੂਤਰਾਂ 'ਚ ਕੁਝ ਨਾ ਕੁਝ ਕਮੀ ਆਈ ਹੈ ਬਟੇਰੇ ਨੂੰ ਜਿੱਥੇ ਪਾਇਆ ਨੇ ਸਾਰੇ ਦੀਆਂ ਕਮੀਆਂ ਦੂਰ ਕਰ ਦਿੱਤੀਆਂ ਅਸੀਂ ਕਹਿੰਦੇ ਵੀ ਚੂਹਾ ਸਿਆਣਾ ਬੜਾ ਹੈ ਚੂਹੇ ਦੀ ਓਨੀ ਪਰਵਾਜ਼ ਨਹੀਂ ਆਈ ਜਿੰਨੀ ਬਟੇਰਾ ਪੈ ਕੇ ਹੁੰਦੀ ਹੈ ਮੈਂ ਕਿ ਬਹੁਤ ਵੱਡੇ ਜਿਹੜੇ ਕਬੂਤਰ ਉੱਡੇ ਨੇ ਜਦੋਂ ਬਟੇਰਾ ਚੂਹਾ ਮਿਲੇ ਨੇ ਤਾਂ ਬਹੁਤ ਵੱਡੇ ਹੁੰਦੇ ਅੱਛਾ ਇਹਦੇ ਜਿਹੜੇ ਹੁਣ ਮਤਲਬ ਛੱਤ ਵਾਲੇ ਕਬੂਤਰ ਨੇ ਇਹ ਵੀ ਬਹੁਤ ਵੱਡੀ ਪਰਵਾਜ਼ ਦੇ ਮਾਲਕ ਕਬੂਤਰ ਹੋਏ ਨੇ ਹੁਣ ਬਾਹਰ ਦਾ ਸਾਨੂੰ ਨਹੀਂ ਪਤਾ ਨਾ ਅਸਾਂ ਬਾਹਰ ਕਿਤੇ ਉਡਾਏ ਨੇ ਲੇਕਿਨ ਸਿਆਲਕੋਟ 'ਚ ਬਹੁਤ ਅੱਛੇ ਕਬੂਤਰ ਹੁੰਦੇ ਨੇ ਇਹ ਵੀ ਚੂਹਿਆਂ ਪਹਿਲਾਂ ਚੂਹੀ ਚੂਹਾ ਪਾ ਸੀ ਨਾ ਸਰ ਗੁਜਰਾਲੇ 'ਚ ਬੜੀਆਂ ਤਾਰੀਖਾਂ ਰਕਮ ਕੀਤੀਆਂ ਇਹਨਾਂ ਛੱਤ ਵਾਲਿਆਂ ਕਬੂਤਰਾਂ ਨੇ ਬੜੀਆਂ ਜ਼ਿਆਦਾ ਤਾਰੀਖਾਂ ਰਕਮ ਕੀਤੀਆਂ ਅੱਛਾ ਉਸਤਾਦ ਜੀ ਜਿਹੜੇ ਏ ਪਲੱਸ ਕੈਟੇਗਰੀ ਦੇ ਜਿਹੜੇ ਬਟੇਰੇ ਕਬੂਤਰ ਨੇ ਉਹਨਾਂ ਦੀ ਸ਼ਨਾਖਤ ਕਰਨ ਵਾਸਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਮੱਦੇਨਜ਼ਰ ਰੱਖਣੀਆਂ ਚਾਹੀਦੀਆਂ ਨੇ ਦੇਖੋ ਜੀ ਬਟੇਰਿਆਂ ਦੀ ਸਭ ਤੋਂ ਪਹਿਲਾਂ ਤਾਂ ਇੱਕ ਬਾਡੀ ਫਿਟਨੈਸ ਅੱਛੀ ਹੋਣੀ ਚਾਹੀਦੀ ਹੈ ਇਹਨਾਂ ਦੀਆਂ ਅੱਖਾਂ ਜਾਂ ਦਬੋਸ਼ੀ ਕਲਰ ਵਿੱਚ ਆਉਣੀਆਂ ਚਾਹੀਦੀਆਂ ਅਤੇ ਜਾਂ ਹਲਕਾ ਪਿੰਕ ਡੋਰੇ ਵਾਲੀ ਆਉਣੀ ਚਾਹੀਦੀ ਇਹ ਦੋਵੇਂ ਤਰ੍ਹਾਂ ਦੀਆਂ ਅੱਖਾਂ ਕੱਢ ਦੇ ਪਿੰਕ ਡੋਰਾ ਥੋੜ੍ਹਾ ਜਿਹਾ ਮੈਟੈਲਿਕ ਕਲਰ ਵਿੱਚ ਜਿਹੜੀਆਂ ਅੱਖਾਂ ਲੈ ਵੀ ਗੁਰੂ ਆਇਆ ਚੂ ਆਇਆ ਕਿ ਨਾ ਬਟੇਰੇ ਉਹਨਾਂ ਚੂਹਾ ਪਾ ਲਵੇਗਾ ਉਹ ਬਟੇਰੇ ਨਹੀਂ ਹੋਣ ਪਿਓਰ ਨਹੀਂ ਹੋਣ ਬਟੇਰੇ ਹੋਣਗੇ ਮਗਰੋਂ ਗ੍ਰਾਸ ਗ੍ਰਾਸ ਵਿੱਚ ਚੂਹਾ ਪਾ ਵਿੱਚ ਨਾ ਕਿਧਰਾਂ ਕਿਧਰੇ ਆਇਆ ਹੋਏਗਾ ਜਿਹੜੀ ਇਹ ਕੈਟਾਗਰੀ ਉਹਦੇ 'ਚ ਇਹ ਦੋ ਹੀ ਕਲਰ ਹੋਣੇ ਨੇ ਅੱਖਾਂ ਦੇ ਉਸ ਤੋਂ ਇਲਾਵਾ ਨਹੀਂ ਆਉਣਾ ਅੱਛਾ ਉਸਤਾਦ ਜੀ ਇਹਨਾਂ ਦੇ ਸਿਰ ਅਤੇ ਇਹਨਾਂ ਦੇ ਜਿਸਮ ਦੇ ਬਾਰੇ ਦੱਸੋ ਮੋਟੇ ਸਿਰਾਂ ਦਾ ਸਨ ਦਰਮਿਆਨ ਦੇ ਨਹੀਂ ਇਹ ਵੱਡੇ ਸਿਰਾਂ ਵੱਡੇ ਸਿਰ ਖੋਪੜ ਵੱਡੇ ਸਨ ਇਹਨਾਂ ਦੇ ਠੀਕ ਹੋ ਗਿਆ ਔਰ ਹੱਡੀ ਮੌਜੂਦ ਵੱਡੇ ਸਿਰ ਦੇ ਕਬੂਤਰ ਸਿਆਲਕੋਟੀ ਤਕਰੀਬਨ ਵੱਡੇ ਸੀ ਨਾਲੇ ਕਬੂਤਰ ਹੋਏ ਨੇ ਤਕਰੀਬਨ ਮਾਦੀ ਸਿਰੇ ਬਹੁਤ ਕੋਈ ਸ਼ਾਦੋ ਨਜ਼ਰ ਆ ਜੋ ਨਿਕਲੇਗਾ ਨਹੀਂ ਤੇ ਨਹੀਂ ਨਿਕਲ ਠੀਕ ਹੋ ਗਿਆ ਤੇ ਉਸਤਾਦ ਜੀ ਇਹ ਪਰਾਂ ਦੇ ਤੇ ਵਜੂਦਾਂ ਦੇ ਕਿਸ ਤਰ੍ਹਾਂ ਦੇ ਕਬੂਤਰ ਸਨ ਕਬੂਤਰ ਤੋਂ ਜਦੋਂ ਤੁਸੀਂ ਫੜੋ ਤਾਂ ਫਿੱਟ ਬੈਠੇ ਫਿੱਟ ਬੈਠੇ ਔਰ ਜਿਹੜੇ ਬਹੁਤ ਡੀਡੀਆਂ ਹੱਡੀਆਂ ਵਾਲੇ ਨੇ ਉਹ ਵੀ ਕਬੂਤਰ ਬਲੱਡ ਦੀ ਵਜ੍ਹਾ ਨਾਲ ਇਹ ਕਬੂਤਰ ਚੇਨੀ ਉਹ ਤੁਸਤਾ ਜੀ ਮੇਕਿੰਗ ਇਹਨਾਂ ਅੱਗੇ ਚੱਲ ਕੇ ਕਿਸ ਤਰ੍ਹਾਂ ਦੀ ਕੋਈ ਕਰ ਲੈਂਦਾ ਮੈਂ ਸਿਰਫ ਪੁੱਛਦਾ ਸਿਰਫ ਮਕਸਦ ਇਹ ਕਿ ਇਹਨਾਂ ਕਬੂਤਰਾਂ ਦੇ ਬਾਰੇ ਦੋਸਤਾਂ ਨੂੰ ਆਗਾਹੀ ਹੋ ਸਕੇ ਵੱਡੇ ਪੱਲੇ ਦੇ ਕਬੂਤਰ ਸਨ ਕੁੰਦੇ ਇਹਨਾਂ ਦੇ ਬਹੁਤ ਵੱਡੇ ਨਹੀਂ ਦਰਮਿਆਨੇ ਸਨ ਦਰਮਿਆਨੇ ਕੁੰਦੇ ਸਨ ਜਿਸਾ ਕਈਆਂ ਕਬੂਤਰਾਂ ਦੇ ਚੂਹੇ ਨੇ ਇਹਨਾਂ ਦੇ ਵੱਡੇ ਕੁੰਦੇ ਨੇ ਪੱਲੇ ਵੀ ਵੱਡੇ ਨੇ ਕੁੰਦੇ ਵੀ ਵੱਡੇ ਨੇ ਬਟੇਰਿਆਂ ਦੇ ਕੁੰਦੇ ਥੋੜ੍ਹੇ ਸ਼ਾਰਟ ਸਨ ਬਹੁਤ ਛੋਟੇ ਵੀ ਨਹੀਂ ਲੇਕਿਨ ਸ਼ਾਰਟ ਸਨ ਔਰ ਚੌੜੇ ਪਰਾਂ ਦੇ ਸਨ ਚੌੜੇ ਪਰ ਦੇ ਕਬੂਤਰ ਸਨ ਸਿਆਲਕੋਟੀ ਨਿਸਬਤਨ ਜ਼ਿਆਦਾ ਕਬੂਤਰ ਚੌੜੇ ਪਰ ਦੇ ਹੀ ਹੋਏ ਨੇ ਠੀਕ ਹੋ ਗਿਆ ਅੱਛਾ ਇਹ ਜਿਹੜੇ ਬਟੇਰੇ ਕਬੂਤਰ ਸਨ ਇਹਨਾਂ ਦੀ ਮੇਕਿੰਗ ਕਿਵੇਂ ਹੋਈ ਕਿਹੜੇ ਘਰ ਤੋਂ ਮਨਸੂਬ ਹੋਏ ਇਹ ਵੀ ਥੋੜ੍ਹਾ ਜਿਹਾ ਨਾਲ ਦੱਸੋ ਜੇ ਜਿਹੜਾ ਸਾਨੂੰ ਪਤਾ ਹੈ ਨਾ ਉਹ ਇਸ ਤਰ੍ਹਾਂ ਕਿ ਬਟੇਰਾ ਨਾਂ ਕਿਸ ਤਰ੍ਹਾਂ ਪਿਆ ਇੱਥੇ ਸ਼ਹੀਦਾਂ ਮੌਂਟੀ ਵਾਲਾ ਮਲਕ ਅਤੇ ਬਾਂਕਾ ਕਹਿ ਦਈਆਂ ਢੱਕੀ ਛੱਡਦੀਆਂ ਉਹਦੀ ਐਸਾ ਦੁਕਾਨ ਹੁੰਦੀ ਸੀ ਕਬੂਤਰਾਂ ਦੀ ਨਾਲ ਉਹਦੇ ਕੱਪੜੇ ਦੀ ਦੁਕਾਨ ਵੀ ਹੁੰਦੀ ਸੀ ਹਾਂ
कपड़े की दुकान भी सी नाल उन्हें कबूतर की दुकान रखी थी सी ओदे कोलो जोड़ा कोई लै गया तो बच्चों ने रख ले बच्चों ने रख ले जोड़ा कोई लै गया बच्चे हैं छोटे छोटे ठीक है जोड़ा को तो पता कि वो लै गया कोई उन्हें कोई पहचान वाला जान वाला या किसी पैसे भरे लै गया वो बच्चे जेड़े ने उन्हें आप ही पाले हाथ नाल पाले हाथ नाल पाले वो बच्चे ओदे पीछे पीछे दौड़ लाते वो किसी ने वेखे उन्हें कहा यार है तो बटेरे हैं रात पीछे पीछे जाते ने वो कबूतर जो बटेरे बने वो बटेरे वो जरा पर अगे ही उन्होंने आया से पर वो जरा नसल से फिर उतो ना भर गया क्या बटेरे बटेरे उतो ना पै गया अच्छा उस्ताद जी ये रंग दे केड़े दे केड़े रंग दे सन कलसीरे सन जौनसीरे सन ए जौनसीरे कबूतर सन चिट्टियां कनाले मथे इन्हां दे बल्ले आंदे सन चिट्टियां दे खड़े पिके आया सन लेकिन मथे बल्ले जरूर इन्हां दे आंदे कान चिट्टियां ने कान चिट्टे आंदे सन ते दो विच लंगोट ले आंदे सन के दो मते इधरे एक ना एक पर काला सेंटर च ਆਂਦਾ ਸੀ ਤੇ ਜਿਹੜਾ ਏ ਪਲੱਸ ਏ ਪਲੱਸ ਆ ਰਿਹਾ ਜਿਹਨੇ ਲੇਕਿਨ ਆਂਦਾ ਕਿਸੇ ਕਿਸੇ ਨੂੰ ਹੁੰਦਾ ਸੀ ਤੇ ਜਿਹੜਾ ਉਸਤਾ ਜੀ ਏ ਪਲੱਸ ਕੁਆਲਿਟੀ ਦਾ ਬਟੇਰਾ ਕਬੂਤਰ ਹੋਏਗਾ 10 ਪਰਾਂ ਦੇ ਵਿੱਚ ਵੀ ਕੋਈ ਕਾਲਾ ਪਰ ਲਿਆਏਗਾ ਜਾਂ ਫਿਰ ਕੋ ਹੋਰ ਕਲਰ ਦਾ ਪਰ ਉਹਦੇ ਵਿੱਚ ਆਏਗਾ ਕਿਸੇ ਨੂੰ ਕੋਈ ਗ੍ਰੇ ਕਲਰ ਦਾ ਪਰ ਵਿੱਚ ਆ ਜਾਂਦਾ ਸੀ ਲੇਕਿਨ ਜ਼ਿਆਦਾ ਹੈ ਪਰ ਪੂਛਲਾ ਸਾਫ ਵਾਲੇ ਸਨ ਸਾਫ ਵਾਲੇ ਸਨ ਤੇ ਉੱਤੇ ਕੰਡ ਤੇ ਕੋਈ ਹਲਕਾ ਫੁਲਕਾ ਕਾਲਾ ਪਰ ਜਾਂ ਪੱਤਰ ਲਿਆਉਂਦੇ ਸਨ ਨੂੰ ਕੋਈ ਕੋਈ ਗਾੜਾ ਦਾਗ ਨਹੀਂ ਸਨ ਆਉਂਦੇ ਕੋਈ ਦਾਗ ਆਉਂਦੇ ਸਨ ਕਬੂਤਰਬਾਜ਼ੀ ਦਾ ਗੱਲ ਕੀਤਾ ਜਾਏ ਤੇ ਤੁਹਾਡੇ ਉਸਤਾਦਾਂ ਵਾਲੇ ਤੇ ਤੁਹਾਡੇ ਵਾਲੇ ਕਬੂਤਰਾਂ ਦਾ ਜ਼ਿਕਰ ਨਾ ਕੀਤਾ ਜਾਏ ਤੇ ਬਹੁਤ ਵੱਡੀ ਜ਼ਿਆਦਤੀ ਹੋਏਗੀ ਕਿਉਂਕਿ ਤੁਸੀਂ ਟ੍ਰੈਂਡ ਸੈਟਰ ਹੋ ਤੁਸੀਂ ਸਿਆਲਕੋਟ ਨੂੰ ਜਿਹੜਾ ਨਾ ਉਹ ਸ਼ਾਮ ਤੱਕ ਦੀਆਂ ਪਰਵਾਜ਼ਾਂ ਮੁਤਾਰਫ ਕਰਵਾਈਆਂ ਤੇ ਇਹ ਕਿਹੜੇ ਕਬੂਤਰ ਸਨ ਤੁਹਾਡੇ ਵਾਲੇ ਜਿਹੜੇ ਨੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਦੱਸੋ ਕਾਲੇ ਮੂੰਹ ਵਾਲੇ ਜਿਹੜੇ ਨੇ ਉਹਨਾਂ ਦੇ ਕਿਵੇਂ ਬਣੇ ਕੀ ਉਹਦੇ ਪਿੱਛੇ ਤਾਰੀਖ ਸੀ ਕਿਵੇਂ ਬਣੇ ਅਤੇ ਕੀ ਪਰਫਾਰਮੈਂਸਿਸ ਰਹੀਆਂ ਇਹਨਾਂ ਦੀਆਂ ਦੇਖੋ ਜੀ ਇਹ ਮੇਰੇ ਉਸਤਾਦ ਦੇ ਘਰ ਦੇ ਕਬੂਤਰ ਸਨ ਇਹ ਉਹਨਾਂ ਕੋਲ ਬਣੇ ਇਹ ਜੋ ਉਸਤਾਦ ਜੀ ਦਾ ਪੂਰਾ ਨਾਂ ਇੱਕ ਦਫ਼ਾ ਲੈ ਉਸਤਾਦ ਮੇਰੇ ਉਸਤਾਦ ਸਾਹਿਬ ਦਾ ਨਾਂ ਸੀ ਉਸਤਾਦ ਸ਼ੇਖ ਮੁਹੰਮਦ ਅਫਜ਼ਲ ਸਾਹਿਬ ਠੀਕ ਹੈ ਜੀ ਉਹਨਾਂ ਕੋਲ ਜਿਹੜੇ ਆ ਕਬੂਤਰ ਬਣੇ ਨਾ ਉਹ ਇਸ ਤਰ੍ਹਾਂ ਉਹ ਜਿਸ ਤਰ੍ਹਾਂ ਉਹ ਦੱਸਦੇ ਨੇ ਸਾਨੂੰ ਕਿਉਂਕਿ ਅਸੀਂ ਜਦੋਂ ਇਹਨਾਂ ਕੋਲ ਕਬੂਤਰ ਬਣੇ ਨੇ ਅਸੀਂ ਬਹੁਤ ਛੋਟੇ ਸਾਂ ਸਨ ਉਹਨਾਂ ਨੇ ਦੱਸਿਆ ਕਿ ਕਬੂਤਰ ਬੱਚਾ ਅਸਾਂ ਇੱਕ ਫੜਿਆ ਉਹ ਬੱਚਾ ਅਸੀਂ ਫੜਦੇ ਹੱਡੀ ਭੇਜ ਛੱਡਿਆ ਕਬੂਤਰਾਂ ਦੇ ਵਿੱਚ ਉਹ 7-8 ਸਾਲ ਦੇ ਬਾਅਦ ਉਹ ਬੱਚਾ ਵਾਪਸ ਆ ਗਿਆ ਉਹ ਬੱਚਾ ਵੱਡੇ ਕਬੂਤਰਾਂ ਦੇ ਨਾਲ ਬਹਿੰਦਾ ਸੀ ਉਹ ਗਾਲਾ ਸੀ ਛਾਪਦਾਰ ਸੀ ਗਾੜਾ ਸੀ ਹਾਂ ਗਾਲਾ ਸੀ ਉਹਨੂੰ ਲਾ ਕੇ ਮੈਂ ਸਾਂ ਉਸ ਬੱਚੇ ਉਹ ਬੱਚਾ ਪੱਠੀ ਬਣੀ ਉਹ ਖੁਦ ਬੇਖੁਦ ਆਪੇ ਹੀ ਵੱਡਾ ਬਟੇਰਾ ਕਬੂਤਰ ਸੀ ਉਹਦੇ ਨਾਲ ਲੱਗ ਗਏ ਠੀਕ ਹੈ ਔਰ ਉਹ ਵੱਡਾ ਬਟੇਰਾ ਕਬੂਤਰ ਐਡਾ ਨਫੀਸ ਕਬੂਤਰ ਕੱਟਿਆ ਦਾ ਕਈ ਵਾਰੀ ਭੜਕ ਜਾਂਦਾ ਸੀ ਤੋ ਕੱਲਾ ਖਲੋਤਾ ਦਾ ਵੀ ਐਂਜ ਤੋ ਬੰਦਾ ਸਾਹਮਣੇ ਖਲੋ ਜਾਂਦਾ ਤੇ ਉਹ ਪਰ ਕੰਬਦੇ ਰਹਿੰਦੇ ਆ ਉਹਦੇ ਜੋ ਉਸਤਾਦ ਹੋਣੀ ਦੱਸਦੇ ਨੇ ਉਹਦੇ ਨਾਲ ਉਹ ਲੱਗ ਗਿਆ ਤੇ ਉਹ ਪੱਠੀ ਜਿਹੜੇ ਬੱਚੇ ਨਿਕਲੇ ਉਹ ਬੱਚੇ ਜਿੰਨੇ ਵੀ ਫੈਲੇ ਇਹਨਾਂ ਕੋਲ ਕਬੂਤਰ ਸਨ ਉਹਨਾਂ ਨੂੰ ਬਹੁਤ ਹੱਟ ਕੇ ਉੱਡਣ ਲੱਗ ਪਏ ਇਹਨਾਂ ਫਿਰ ਉਹਨਾਂ ਨੂੰ ਬੱਚਿਆਂ ਨੂੰ ਕੱਟਿਆ ਕੁੱਟਿਆ ਹੋਰ ਰੱਖੇ ਉਸ ਜਦੋਂ 18-20 ਕਬੂਤਰ ਇਹਨਾਂ ਕੋਲੋਂ ਬਣ ਗਏ ਨਾ ਇਹਨਾਂ ਕੋਲ ਬਾਕੀ ਜਿੰਨੇ ਕਬੂਤਰ ਆਏ ਸਨ ਚੂਹੇ ਵੈਸ਼ੀ ਦੂਜੇ ਤੀਜੇ ਸਭ ਇਹਨਾਂ ਹੱਟ ਦੇ ਦਿੱਤੇ ਤੇ ਉਹ ਕਬੂਤਰ ਜਿਹੜੇ ਕੱਢੇ ਉਹ ਕਿੰਨੀਆਂ ਕੁ ਨਸਲਾਂ ਤੋਂ ਕਿੰਨੇ ਕੁ ਅਰਸੇ ਤੋਂ ਉਹਨਾਂ ਕੋਲ ਚੱਲੇ ਆ ਰਹੇ 150 ਸਾਲ ਤੋਂ ਉਹਨਾਂ ਕੋਲੋਂ ਕਬੂਤਰ ਉਹਨਾਂ ਦੇ ਘਰਾਂ 'ਚ ਕਬੂਤਰ ਸਨ ਉਦੋਂ ਹੁੰਦੇ ਹੁਣ ਮੇਰਾ ਹਾਲੇ 200 ਦੇ ਕਰੀਬ ਹੋ ਗਿਆ ਉਹਨਾਂ ਸਾਲ ਇਸ ਉਹਦੇ ਨਸਲ ਕਬੂਤਰ ਚੱਲਦਾ ਹੋਇਆ ਉਹ ਕਬੂਤਰ ਉਹਨਾਂ ਅੱਡੀ ਦੇ ਦਿੱਤੇ ਉਹ ਕਬੂਤਰ ਕਾਲੇ ਮੂੰਹ ਵਾਲੇ ਕਬੂਤਰ ਬਣੇ ਉਸ ਤੋਂ ਬਾਅਦ ਫਿਰ ਇਮਤਿਆਜ਼ ਸਾਹਿਬ ਦਾ ਨਾਂ ਨਾ ਲਿਆ ਜਾਏ ਤਾਂ ਫਿਰ ਇਹ ਵੀ ਬੜੀ ਮਾੜੀ ਗੱਲ ਹੈ ਪ੍ਰੋਫੈਸਰ ਇਮਤਿਆਜ਼ ਸਾਹਿਬ ਨੇ ਸਾਡੇ ਭਾਈ ਨੇ ਉਹ ਸ਼ੇਖ ਸਾਹਿਬ ਨਾਲ ਉਹਨਾਂ ਬੜਾ ਪਿਆਰ ਸੀ ਸਾਡੇ ਵੱਡੇ ਭਾਈ ਨੇ ਉਹਨਾਂ ਕੋਲ ਗਲੋਦੂ ਕਬੂਤਰ ਸਨ ਸ਼ੇਰ ਸਾਹਿਬ ਬੁਲੈ ਕਬੂਤਰ ਸਨ ਜਿੱਦਾਂ ਇਹਨਾਂ ਦਾ ਆਪਸ ਪੈਚਅਪ ਹੋਇਆ ਤੇ ਫਿਰ ਗਲੋਦੂ ਤੇ ਇਹ ਕਬੂਤਰ ਮਿਲੇ ਇਹਨਾਂ ਚ ਉਹ ਵੀ ਪਰ ਫਿਰ ਪਿਆ ਹੋਰ ਬਿਹਤਰ ਹੋ ਗਏ ਕਬੂਤਰ ਉਹ ਪੈ ਆਇਆ ਗਲੋਦੂ ਪਟੇਰੇ ਤੇ ਉਹ ਪੱਠੀ ਜਿਹੜੀ ਪਈ ਪੱਠੀ ਯਾਨੀ ਕਿ 3 ਪਰ ਇਕੱਠੇ ਹੋਏ ਪਰ ਪੈ ਫਿਰ ਇੱਕ ਇਮਤਿਆਜ਼ ਸਾਹਿਬ ਨੇ ਲਾਹੌਰੋਂ ਜਾਫਰੀ ਸਾਹਿਬ ਕੋਲੋਂ
ਚੀਨੀ ਮਾਰ ਕਿਹੜੇ ਜਾਫਰੀ ਸਾਹਿਬ ਕੋਲ ਵੀ ਦੱਸਿਆ ਪਰ ਉੱਥੇ ਸਨ ਐਫ ਸੀ ਕਾਲਜ ਵਿੱਚ ਪੜ੍ਹਾਉਂਦੇ ਸਨ ਅੱਛਾ ਅੱਛਾ ਕਿਉਂਕਿ ਇਮਤਿਆਜ਼ ਸਾਹਿਬ ਵੀ ਉੱਥੇ ਪੜ੍ਹਾਉਂਦੇ ਸਨ ਠੀਕ ਹੈ ਤੇ ਉਹਨਾਂ ਕੋਲ ਇੱਕ ਚੀਨੀ ਮਾਰਦੀ ਲਿਆਂਦੀ ਉਹ ਉਹਨਾਂ ਇਹਨਾਂ ਕਬੂਤਰਾਂ 'ਚ ਇਮਤਿਆਜ਼ ਸਾਹਿਬ ਨੇ ਪਾਈ ਉਹ ਬੱਚੇ ਪਹਿਲੇ ਦਿਨ ਨਿਕਲ ਸੱਤ ਅੱਠ ਘੰਟੇ ਉੱਡਦੇ ਸਨ ਉਹ ਕਬੂਤਰੀ ਨੀਲੀਆਂ ਅੱਖਾਂ ਵਾਲੀ ਸੀ ਉਹ ਲਾਲ ਅੱਖਾਂ ਵਾਲੀ ਨਹੀਂ ਸੀ ਉਹ ਨੀਲੀਆਂ ਅੱਖਾਂ ਵਾਲੀ ਕਬੂਤਰੀ ਸੀ ਉਹ ਬੱਚੇ ਬਹਿੰਦੇ ਨੇ ਸਰਕਾਰ ਇੱਕ ਚੀਨੀ ਪੱਠੀ ਨਿਕਲੀ ਉਹ ਰਹੀ ਉਹ ਬਾਜ਼ੀਆਂ 'ਚ ਜਦੋਂ ਬਾਜ਼ਾਂ ਬਾਜ਼ੀਆਂ ਉੱਡੀਆਂ ਤਾਂ ਬਹੁਤ ਅੱਛੀ ਉੱਡੀ ਉਹਨਾਂ ਉਹ ਕਬੂਤਰੀ ਉਹਨਾਂ ਵਾਪਸ ਫਿਰ ਕਾਲੇ ਮੁਗਲਿਆਂ 'ਚ ਪਾਈ ਅਤੇ ਉਹ ਜਿਹੜੇ ਕਬੂਤਰ ਜਦੋਂ ਵਾਪਸ ਕਾਲੇ ਮੁਗਲਿਆਂ 'ਚ ਪਾਈ ਤਾਂ ਫਿਰ ਉਹ ਰਹਿਣੇ ਵੀ ਸ਼ੁਰੂ ਹੋ ਗਏ ਅਤੇ ਉੱਡਦੇ ਅੱਛਾ ਇਹਨਾਂ ਦਾ ਨਾਂ ਕਿਉਂ ਕਾਲੇ ਮੂੰਹ ਵਾਲਾ ਪਿਆ ਹਾਲਾਂ ਐਡੀਆਂ ਅੱਛੀਆਂ ਪਰਫਾਰਮੈਂਸਿਸ ਅਤੇ ਨਾਂ ਕਾਲੇ ਮੂੰਹ ਵਾਲਾ ਰੱਖ ਅਸਲ 'ਚ ਇਹਨਾਂ ਦਾ ਜਿਹੜਾ ਹਿੱਸਾ ਹੈ ਨਾ ਤੁਸੀਂ ਉਹ ਇਹ ਗਾੜਾ ਸੀ ਕਾਲਾ ਗਰਦਨ ਦੇ ਬਾਕੀ ਕਲਰ ਨਾਲ ਡਿਫਰੈਂਟ ਸੀ ਗਾੜਾ ਕਾਲਾ ਸੀ ਉਹ ਕਾਲੇ ਮੂੰਹ ਵਾਲੇ ਕਿਨੇ ਜਾਂਦੇ ਸਨ ਜਦੋਂ ਗਲੋ ਦੁਪਹਿਰ ਪੈ ਗਿਆ ਨਾ ਇਹਨਾਂ ਦੇ ਵਿੱਚ ਤੇ ਇਹ ਬਟੇਰਾ ਪਰ ਵੀ ਪਿਆ ਵਾ ਸੀ ਇਹਨਾਂ ਬੜੇ ਖੂਬਸੂਰਤ ਸਨ ਇਹ ਜਾਮ ਨੂੰ ਸ਼ੇਡਾਂ ਇੱਥੇ ਚਮਕਦੀਆਂ ਮੱਥੇ ਬੱਲੇ ਕੰਨ ਚਿੱਟੇ ਕਈਆਂ ਦੇ ਆਉਣੇ ਠੀਕ ਹੈ ਜੀ ਇਹ ਪਿੰਡੇ ਦੇ ਛਾਂ ਪਾਣੇ ਅੱਛਾ ਇਹ ਹੁਣ ਪਿੰਡੇ ਵਾਲੀ ਜਿਹੜੀ ਛਾਪ ਹੈ ਉਹ ਜਿਹੜੀ ਮਾਦੀ ਪੱਠੀ ਪਈ ਜਿਹੜੀ ਫੜੀ ਸੀ ਉਹਦੀ ਵਜ੍ਹਾ ਤੋਂ ਆ ਰਹੇ ਨੇ ਜਿਹੜੀ ਮਾਦੀ ਫੜੀ ਗਲੋਦੂਆਂ ਦੇ ਪਿੰਡੇ ਦੇ ਛਾਪ ਨਹੀਂ ਸੀ ਨਹੀਂ ਸੀ ਗਲੋਦੂ ਅੱਛੇ ਕਬੂਤਰ ਬੜੇ ਖੂਬਸੂਰਤ ਕਬੂਤਰ ਹੋਏ ਨੇ ਗਲੋਦੂ ਗਲੋਦੂ ਕਬੂਤਰ ਸਾਡੇ ਸਿਆਲਕੋਟ ਦੇ 90% ਬਰੀਦਾਂ ਦੇ ਪਿੱਛੇ ਗਲੋਦੂ ਫਿਰਿਆ ਠੀਕ ਹੈ ਉਹ ਕਬੂਤਰ ਜਿਹੜਾ ਨਾ ਉਹ ਗਲੋਦੂ ਪੈਣ ਨਾਲ ਇਹ ਮਲਾਈ ਕਬੂਤਰ ਬਣੇ ਜਿਨ੍ਹਾਂ ਨੂੰ ਮਲਾਈ ਕਹਿੰਦੇ ਬਰੀਡ ਬਣ ਗਏ ਉਸ ਨਾਂ ਪੈ ਗਿਆ ਮਲਾਈ ਉਹ ਬੱਚੇ ਕੋਈ ਫਿਰਦੇ ਸਨ ਤੇ ਦੋ ਇਮਤਿਆਜ਼ ਸਾਹਿਬ ਨੂੰ ਆਏ ਦੇ ਸਨ ਮੁਰਗੀ ਖਾਨੇ ਤੇ ਸ਼ੇਰ ਸਾਹਿਬ ਦੇ ਭਾਂਜੇ ਸਨ ਉਹਨਾਂ ਨੂੰ ਸ਼ਿਕਾਰ ਦਾ ਬੜਾ ਸੀ ਸ਼ੌਕ ਤੇ ਇਹਨਾਂ ਵੀ ਨਾਲ ਜਾਣਾ ਸੀ ਤੇ ਗਰਮੀ ਬੜੀ ਸੀ ਤੇ ਬੱਚੇ ਫਿਰ ਇਹਨਾਂ ਕਹਿੰਦੇ ਬਹਿੰਦੇ ਨੇ ਤੇ ਜਾਂਦੇ ਹਾਂ ਬਹਿੰਦੇ ਨੇ ਤੇ ਜਾਂਦੇ ਹਾਂ ਉਹ ਘੜੀ ਕੋਈ ਬਾਹਰ ਨਿਕਲ ਕੇ ਨਾ ਦੇਖਣ ਉਹ ਬੱਚੇ ਉੱਥੇ ਦੇ ਉੱਥੇ ਹੀ ਫਿਰਦੇ ਸਨ ਤੇ ਉਹ ਕਹਿਣ ਲੱਗੇ ਉਹਨਾਂ ਦੇ ਭਾਂਜੇ ਕਹਿਣ ਲੱਗੇ ਕਹਿੰਦੇ ਇਹ ਤੇ ਮਲਾਈਆਂ ਗਰਾ ਕੜੀ ਗਏ ਨੇ ਨਾ ਥੱਲੇ ਹੁੰਦੇ ਨਾ ਉੱਤੇ ਹੁੰਦੇ ਨੇ ਉਹ ਕਬੂਤਰ ਮਲਾਈ ਬਣੇ ਬਣੇ ਮਾਸ਼ਾਅੱਲਾ ਦੇਖੋ ਜੀ ਇਹ ਜਦੋਂ ਇਹ ਕਬੂਤਰ ਬਣੇ ਨੇ ਨਾ ਤੇ ਇਹਨਾਂ ਹੀ ਦੱਸਿਆ ਕਿ ਜੇਠਾਂ 'ਚ ਰਹਿੰਦਾ ਕਿ ਜਿੰਮਾ ਰਹਿਣਾ ਅਤੇ ਵੱਡਾ ਕਿਸ ਤਰ੍ਹਾਂ ਉੱਡਣਾ ਤੁਸੀਂ ਤਕਰੀਬਨ ਮੇਰਾ ਖਿਆਲ ਹੈ ਕਿ ਸ਼ਾਇਦ ਜਿਹਨਾਂ ਦੀਆਂ ਅੱਛੀਆਂ ਛੱਤਾਂ ਨੇ ਕਿੱਥੇ ਵੀ ਨੇ ਉਹ ਕੋਈ ਐਸੀ ਛੱਤ ਹੋਵੇ ਜਿਹਦੇ ਕੋਲ ਕਬੂਤਰ ਨਹੀਂ ਹੋਣਗੇ ਤੇ ਕਬੂਤਰ ਜ਼ਰੂਰ ਉਹਨਾਂ ਛੱਤਾਂ 'ਤੇ ਹੋਣ ਅੱਛਾ ਉਸਤਾਦ ਜੀ ਜਿਹੜਾ ਏ ਪਲੱਸ ਕਾਲੇ ਮੁਆਲਾ ਕਬੂਤਰਾਂ ਦੀ ਅੱਖ ਦਾ ਰੰਗ ਕੀ ਹੋਏਗਾ ਜ਼ਮੀਨ ਕੀ ਹੋਏਗੀ ਡੋਰਾ ਕੀ ਹੁੰਦਾ ਉਹਦਾ ਰਿੰਗ ਕੀ ਹੁੰਦਾ ਉਹ ਜ਼ਰਾ ਦੱਸੋ ਇਹਨਾਂ 'ਚ ਦੋ ਤਰ੍ਹਾਂ ਦੇ ਨਿਕਲਦੇ ਗਹਿਰੀ ਅੱਖ ਵਾਲਾ ਬਿਲਕੁਲ ਨਹੀਂ ਇਹਨਾਂ 'ਚ ਨਿਕਲਦਾ ਹੈ ਹੀ ਨਹੀਂ ਗਹਿਰੀ ਅੱਖ ਗਹਿਰੀ ਅੱਖ ਵਾਲਾ ਇਹਨਾਂ 'ਚ ਜਾਂ ਪਿੰਕ ਡੋਰੇ ਵਾਲਾ ਨਿਕਲੇਗਾ ਲਾਲ ਡੋਰੇ ਵਾਲਾ ਜਾਂ ਚਿੱਟੀ ਅੱਖ ਦਾ ਜਾਂ ਚਿੱਟੀ ਅੱਖ ਦਾ ਦੁਧੀਆ ਜਾਂ ਫਿਰ ਕਹਿ ਲਓ ਕਿ ਤੁਸੀਂ ਉਹ ਦੂਸਰੀ ਕਿਹੜੀ ਅੱਖ ਹੁੰਦੀ ਹੈ ਚਾਂਦੀ ਰੰਗ ਵੀ ਨਹੀਂ ਨਿਕਲੇਗੀ ਇਹ ਜਿਸ ਤਰ੍ਹਾਂ ਤੁਸੀਂ ਬੋਸਕੀ ਕਲਰ ਦੀ ਬੋਸਕੀ ਕਲਰ ਅੱਖ ਚਿੱਟੀ ਉਸ ਤਰ੍ਹਾਂ ਦੇ ਨਿਕਲਣਗੇ ਜਾਂ ਪਿੰਕ ਡੋਰੇ ਵਾਲੇ ਨਿਕਲਣਗੇ ਪਿੰਕ ਡੋਰਾ ਲਾਜ਼ਮੀ ਆਏਗਾ ਦੋਨਾਂ ਸੂਰਤਾਂ 'ਚ ਉਸ ਤਾਂ ਜੀ ਜਿਹੜਾ ਨੂਰ ਤੋਂ ਬਾਅਦ ਵਾਲਾ ਰਿੰਗ ਹੈ ਡਾਰਕ ਰਿੰਗ 'ਚ ਨੇ ਕਿ ਲਾਈਟ ਰਿੰਗ 'ਚ ਨੇ ਨੂਰ ਜਿਹੜਾ ਕਾਲਾ ਹੈ ਉਹਦੇ ਤੋਂ ਬਾਅਦ ਗ੍ਰੇ ਰਿੰਗ ਆਏਗਾ ਉਹ ਗ੍ਰੇ ਰਿੰਗ 'ਚ ਆਉਂਦਾ ਗ੍ਰੇ ਰਿੰਗ 'ਚ ਆਏਗਾ ਉਸ ਤੋਂ ਬਾਅਦ ਚਿੱਟਾ ਰਿੰਗ ਆਏਗਾ ਉਸ ਤੋਂ ਬਾਅਦ ਪਿੰਕ ਰਿੰਗ ਆਏਗਾ ਠੀਕ ਫਿਰ ਪਿੰਕ ਰਿੰਗ ਦੇ ਪਿੱਛੇ ਡਾਰਕ ਰਿੰਗ ਉਹ ਡਾਰਕ ਰਿੰਗ ਹੈਲਥ ਰਿੰਗ ਜਿਹੜਾ ਹੁੰਦਾ ਠੀਕ ਹੋ ਗਿਆ ਵੈਸੇ ਇਹਨਾਂ ਕਬੂਤਰਾਂ ਨੇ ਥੋੜ੍ਹਾ ਜਿਹਾ ਟਰੈਂਡ ਕਬੂਤਰ ਦੇ ਜਿਹੜੇ ਸਿਆਲਕੋਟੀ ਕਬੂਤਰ ਨੇ ਉਹਨਾਂ ਦੇ ਰੰਗ ਟੰਗ ਅਤੇ ਅੱਖ ਦੇ ਅੰਦਾਜ਼ ਤੋਂ ਵੀ ਬਦਲਿਆ ਕਿਉਂਕਿ ਪਹਿਲੇ ਹੋਰ ਪੈਟਰਨ ਦੇ ਕਬੂਤਰ ਸਨ ਜਦੋਂ ਇਹ ਹੋਏ ਥੋੜ੍ਹੇ ਜਿਹੇ ਮੁਖਤਲਿਫ ਹੋਏ ਅਤੇ ਉਸਤਾਦ ਜੀ ਇਸ ਤੋਂ ਇਲਾਵਾ ਦਰਮਿਆਨੀਆਂ ਅੱਖਾਂ ਦੇ ਸਨ ਜਿਹੜੇ ਉਹਨਾਂ ਦੇ ਡਾਇਲ ਸਨ ਕਿ ਖੁੱਲੀਆਂ ਅੱਖਾਂ ਦੇ ਕਬੂਤਰ ਬਣੇ ਸਨ ਵੱਡੀ ਅੱਖ ਦੇ ਕਬੂਤਰ ਹਾਂਜੀ ਮੈਂ ਦੇਖਿਆ ਅਤੇ ਉਸਤਾਦ ਜੀ ਇਹ ਪਰਾਂ ਲੈਂਥੀ ਪਰਾਂ ਸਨ ਕਿ ਦਰਮਿਆਨੇ ਪਾਰੇ 'ਚ ਨੇ ਇਹ ਕਬੂਤਰ ਇਹ ਇਹਨਾਂ ਦੇ ਪਰ ਵੀ ਦੋਮ ਤੋਂ ਇੰਨੇ ਇੰਨੇ ਛੋਟੇ ਆ ਛੋਟੇ ਪਾਰੀ ਹੁੰਦੇ ਚੌੜੇ ਸੀਨਿਆਂ ਦੇ ਸੀਨੇ ਆਣਗੇ ਦੋਮ ਲੰਮੀ ਹੋਏਗੀ ਦੋਮ ਤੋਂ ਇੰਨੇ ਪਰ ਛੋਟੇ ਆਣਗੇ ਠੀਕ ਹੋ ਸਿਆਲਕੋਟੀ ਪ੍ਰੀਦਿਆਂ ਦਾ ਸਰੀਰ ਜਿਹੜੀ ਹੈ ਦੋਮ ਲੰਮੀ ਹੋਏਗੀ ਇੰਨੀ ਤੇ ਇੰਨੇ ਇੰਨੇ ਪਰ ਛੋਟੇ ਆਣ ਹੁਣ ਤਾਂ ਤਕਰੀਬਨ ਵੱਡੇ ਪਰਾਂ ਵਾਲੇ ਤਾਂ ਕਬੂਤਰ ਰੇਅਰ ਨਜ਼ਰ ਆਉਂਦੇ ਨੇ ਜਿਹੜੇ ਦੁਮਾਂ ਤੋਂ ਬਾਹਰ ਨਿਕਲਦੇ ਉਹਨਾਂ ਉਹ ਖਤਮ ਹੋ ਗਏ ਨੇ ਸਾਡਿਆਂ ਕਰਾਸਾਂ ਨੇ ਬਣਾ ਬਣਾ ਕੇ ਹੁਣ ਸਾਰੇ ਉਸ ਕਿਤੇ ਮਰਜ਼ੀ ਚੱਲੇ ਜੋ ਛੋਟੇ ਹੋਣ ਸਾਡਾ ਆਪਣਾ ਜਿਹੜਾ ਹਰ ਇੱਕ ਬੰਦੇ ਦੀ ਆਪਣੀ ਓਪੀਨੀਅਨ ਨੇ ਸਾਨੂੰ ਆਪਣੇ ਸ਼ਹਿਰ ਦਾ ਤਜਰਬਾ
ਸਾਡੇ ਸ਼ਹਿਰ ਚ ਜਿਨ੍ਹਾਂ ਦੇ ਪਰ ਬਹੁਤ ਲੰਮੇ ਆਉਂਦੇ ਨੇ ਦੁਮਾਂ ਤੱਕ ਆਉਂਦੇ ਨੇ ਇਹਨਾਂ ਦੇ ਜ਼ਾਇਆ ਹੋਣ ਦੀ ਤਾਦਾਦ ਜ਼ਿਆਦਾ ਹੁੰਦੀ ਹੈ ਸ਼ਾਇਦ ਇਹਨਾਂ ਨਹੀਂ ਸਮਝ ਆਏ ਕਿ ਗਿਆਨ ਦੀ ਪਰਵਾਹ ਦਵਾਈ ਜ਼ਿਆਦਾ ਕਰ ਜਾਂਦੇ ਨੇ ਜਾਂ ਕੀ ਕਰਦੇ ਅੱਛਾ ਉਸਤਾਦ ਜੀ ਇੱਕ ਗਲੋਦੂ ਕਬੂਤਰਾਂ ਦਾ ਬਾਰ ਬਾਰ ਜ਼ਿਕਰ ਕਰਦੇ ਹੋ ਪਏ ਸਰੋਇਆ ਸਾਹਿਬ ਨੇ ਵੀ ਕਿਹਾ ਕਿ ਸਿਆਲਕੋਟ ਦੇ ਸਾਰੇ ਕਬੂਤਰਾਂ ਦੇ ਪਿੱਛੇ ਗਲੋਦੂ ਕਬੂਤਰ ਕੀ ਸਾਰੇ ਕਬੂਤਰ ਇਹਨਾਂ ਦਾ ਥੋੜ੍ਹਾ ਜਿਹਾ ਦੱਸੋ ਕਿਸ ਪੈਟਰਨ ਦੇ ਕਿਸ ਤਰ੍ਹਾਂ ਦੇ ਕਬੂਤਰ ਸਾਹਿਬ ਇਹ ਰੇਅਰ ਕਬੂਤਰ ਨੇ ਉਸਤਾਦ ਜੀ ਜ਼ਰਾ ਰੇਅਰ ਕਬੂਤਰ ਨੇ ਰੇਅਰ ਕਬੂਤਰ ਨੇ ਮਤਲਬ ਬਹੁਤ ਘੱਟ ਨਜ਼ਰ ਆਉਂਦੇ ਨੇ ਘੱਟ ਆਉਂਦੇ ਨੇ ਨਜ਼ਰ ਇਹ ਉਹ ਕਬੂਤਰ ਸਨ ਜਿਹੜੇ ਕ੍ਰਾਸ ਨਹੀਂ ਸਨ ਕਾਲੇ ਮੂੰਹ ਵਾਲੇ ਨੇ ਨਾ ਇਹ ਕ੍ਰਾਸ ਕਬੂਤਰ ਨੇ ਇਹਨੇ ਤੁਹਾਨੂੰ ਦੱਸਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਹਾਂਜੀ ਉਹ ਬਣੇ ਉਹ ਕਬੂਤਰ ਸਨ ਜਿਹੜੇ ਬਣੇ ਬਣਾਏ ਕਬੂਤਰ ਜਿਹੜੇ ਓਰਿਜਨਲ ਨਸਲ ਹੁੰਦੀ ਹੈ ਆਪਣੀ ਨਸਲ ਚ ਉਹਦਾ ਹਜ਼ਾਰ ਬੱਚਾ ਵੀ ਕਢਾਓ ਤੇ ਇੱਕ ਜੈਸੇ ਨਿਕਲਣ ਰੀਜਨਲ ਨਸਲ ਤੇ ਉਹ ਹੈ ਨਾ ਹੋਈਏ ਕਿ ਜਿਹੜਾ ਇੱਕ ਹਜ਼ਾਰ ਬੱਚਾ ਵੀ ਹੈ ਉਹਦਾ ਇੱਕ ਹਜ਼ਾਰ ਨਸਲ ਹੈ ਤੇ ਉਹ ਸਾਰਾ ਆਪਣੇ ਨਾਲ ਉੱਨੀ ਵੀ ਹੋਏ ਫਰਕ ਬਹੁਤ ਫਰਕ ਨਾ ਆਵੇ ਬਾਕੀ ਸਾਰੀਆਂ ਨਸਲਾਂ ਕ੍ਰਾਸ ਦੀਆਂ ਨੇ ਜਿਨ੍ਹਾਂ 'ਚ ਕੋਈ ਗਾੜਾ ਆ ਗਿਆ ਕੋਈ ਫਿੱਕਾ ਆ ਗਿਆ ਕੋਈ ਗਾੜਾ ਆ ਗਿਆ ਕੋਈ ਫਿੱਕਾ ਆ ਗਿਆ ਕੋਈ ਥੋੜ੍ਹਾ ਕਿਸੇ ਪਾਸੇ ਡੁੱਲ ਗਿਆ ਕੋਈ ਜਿਹੜੇ ਜਿਹੜੇ ਪਾਰ ਹੁੰਦੇ ਨੇ ਫਿਰ ਉਹ ਨਿਕਲਦੇ ਥਰੋ ਬੈਕ ਆ ਹਾਂਜੀ ਉਹ ਤੇ ਹੁੰਦੇ ਨੇ ਬਿਲਕੁਲ ਥਰੋ ਬੈਕ ਤੁਹਾਡੇ ਵੀਵਰਸ ਨੂੰ ਉਸਤਾਦ ਨੂੰ ਬਹੁਤ ਵੱਡੀ ਟਿਪ ਦੇ ਦਿੱਤੀ ਹੈ ਕਿ ਜਿਹੜਾ ਜੈਨੂਇਨ ਪਰਿੰਦਾ ਹੋਵੇਗਾ ਨਾ ਉਹ ਆਪਣੇ ਤੇ ਹੀ ਕਟੇਗਾ ਜੋੜਾ ਜਿੰਨਾ ਵੀ ਤੁਸੀਂ ਮਰਜ਼ੀ ਉਹ ਕਟਾਓਗੇ ਨਾ ਬੱਚੇ ਉਹ ਆਪਣੇ ਤੇ ਹੀ ਉਹ ਆਪਣੇ ਤੇ ਕਰੇਗਾ ਸੀ ਮੈਂ ਗੱਲ ਰਿਪੀਟ ਨਹੀਂ ਸਰ ਕਰਨਾ ਚਾਹੁੰਦਾ ਕਿ ਤਸਲਸਲ ਜਾਰੀ ਰਹੇ ਨਹੀਂ ਰਿਪੀਟ ਕਰਨਾ ਲਾਜ਼ਮੀ ਮੈਂ ਰਿਪੀਟ ਨਹੀਂ ਸਰ ਕਰਨਾ ਚਾਹੁੰਦਾ ਕਿ ਤਸਲਸਲ ਜਾਰੀ ਰਹੇ ਤਸਲਸਲ ਉੱਥੇ ਹੀ ਜਾਰੀ ਹੋਵੇ ਅੱਛਾ ਉਸਦਾ ਜੀ ਗਲੋਦੂ ਕਬੂਤਰ ਤੇ ਆਓ ਜ਼ਰਾ ਕਿਸ ਰੰਗ ਦੇ ਕਬੂਤਰ ਸਨ ਕਿੰਨਾ ਅੱਖਾਂ ਦੇ ਕਬੂਤਰ ਸਨ ਇਹ ਗਲੋਦੂ ਕਬੂਤਰ ਵੀ ਚਿੱਟੀ ਅੱਖ ਦੇ ਕਬੂਤਰ ਸਨ ਸਾਫ ਅੱਖ ਦੇ ਕਬੂਤਰ ਸਨ ਔਰ ਬਲਕਿ ਹੈ ਨਹੀਂ ਅੱਲਾ ਵੀ ਲੋਕਾਂ ਕੋਲ ਕਿਧਰੇ ਕਿਧਰੇ ਹੋਣਗੇ ਕਬੂਤਰ ਇਹਨਾਂ ਦੇ ਮੱਥੇ ਬੱਲੇ ਕੰਨ ਚਿੱਟੇ ਪਰ ਦੁਮਾ ਸਾਫ ਪਿੰਡਾ ਸਾਫ ਨਹਾਇਤ ਖੂਬਸੂਰਤ ਇਹ ਜਾਮ ਨੂੰ ਸ਼ੇਡਾਂ ਨੇ ਚਮਕਦੀਆਂ ਮੈਂ ਧੋਬਿਆਂ 'ਚ ਕਰੋ ਤਾਂ ਉਹ ਲੱਗਦੇ ਜਾਮ ਨੂੰ ਹੋ ਗਏ ਨਹਾਇਤ ਖੂਬਸੂਰਤ ਤਰੀਨ ਕਬੂਤਰ ਸਨ ਔਰ ਅੱਛੇ ਕਬੂਤਰ ਉੱਡਣ 'ਚ ਵੀ ਅੱਛੇ ਅਤੇ ਇਹਨਾਂ 'ਚ ਏ ਪਲੱਸ ਕਬੂਤਰ ਜਿਹੜੇ ਸਾਨੂੰ ਵੱਡੇ ਸਿਰਾਂ ਦੇ ਸਨ ਇਹ ਸਾਰੇ ਹੈ ਹੀ ਵੱਡੇ ਸਿਰਾਂ ਦੇ ਟੋਟਲ ਵੱਡੇ ਸਿਰਾਂ ਦੇ ਕਬੂਤਰ ਸਨ ਅੱਖ ਦੋਧੀਆ ਸੀ ਜਾਂ ਫਿਰ ਬੋਸਕੀ ਕਲਰ ਇਹ ਸੀ ਦੋਧੀਆ ਅੱਖ ਸਮਝ ਲਓ ਉਹਦੀਆਂ ਅੱਖ ਮਾਮੇ ਫੁੱਫੀ ਦੇ ਕਿਤੋਂ ਦੂਰੋਂ ਨੇੜੇ ਲੇਕਿਨ ਇਹਨਾਂ ਦਾ ਡਿਫਰੈਂਸ ਬੜਾ ਸੀ ਆਪਸ ਪਤਾ ਲੱਗਦਾ ਸੀ ਕਿ ਗਲੋਦੂ ਕਿਹੜਾ ਬਟੇਰਾ ਕਿਹੜਾ ਜਿਹੜੇ ਬਟੇਰੇ ਸਨ ਬਟੇਰਿਆਂ ਦੀ ਬੇਸ ਪਿੱਛੇ ਮੋਤੀਆਂ ਵਾਲੇ ਸਨ ਜਿਹੜਾ ਮੇਨ ਕਬੂਤਰ ਸੀ ਨਾ ਉਸਤਾਦ ਚਿੱਦੇ ਮੋਤੀ ਵਾਲੇ ਕੋਲ ਉਹ ਮੋਤੀਆਂ ਦਾ ਕਬੂਤਰ ਸੀ ਅਤੇ ਇਸ ਵਾਸਤੇ ਇਹ ਖਾਰਾਂ ਵਾਲੇ ਨਿਕਲਦੇ ਸਨ ਜਿਹੜੇ ਗਲੋਦੂ ਸਨ ਉਹ ਕਲਸੀਰੇ ਨਿਕਲਦੇ ਸਨ ਫਿਰ ਇਹਨਾਂ ਦਾ ਵੀ ਅੱਗੇ ਆ ਕੇ ਮਿਲਾਪ ਹੋਇਆ ਸੀ ਫਿਰ ਬਟੇਰੇ ਬਣੇ ਸਨ ਲੇਕਿਨ ਨਾ ਪੈ ਜਾਂਦੇ ਗੱਲ ਪੈ ਜਾਂਦੀ ਉਹਦੀ ਉਹ ਮੈਂ ਇੰਜੀ ਕੋਲ ਬੈਠਾ ਦਾ ਜਦੋਂ ਮੇਰੇ ਕੋਲ ਉਹ ਜੋੜਾ ਹਾਲਾਂਕਿ ਅਸਾਂ ਉਹ ਜੋੜਾ ਬਣਾਇਆ ਮੈਨੂੰ ਛੋਟਾ ਭਾਈ ਮੇਰਾ ਕਹਿੰਦਾ ਕਿ ਯਾਰ ਗਹਿਰੀਆਂ ਅੱਖਾਂ ਦੇ ਨਾਲ ਟ੍ਰੈਂਡ ਨੇ ਪੁਰਾਣੀ ਗੱਲ ਬਹੁਤ ਗਹਿਰੀਆਂ ਅੱਖਾਂ ਵਾਲੇ ਕਬੂਤਰਾਂ ਟ੍ਰੈਂਡ ਸੀ ਉਹਨੇ ਕਿਹਾ ਪੱਕੀਆਂ ਅੱਖਾਂ ਵਾਲੇ ਕਾਲੇ ਮੂੰਹ ਵਾਲੇ ਇਹ ਬਚੇ ਰਹਿਣਗੇ ਅਤੇ ਇਹ ਲੋਕਾਂ ਨੂੰ ਦੇ ਦੂਗਾ ਛੜਾਂ ਕਰਾਂਗੇ ਇਹ ਜੋੜਾ ਕੋਈ ਬਣਾ ਇੱਕ ਦੋ ਕਰਨਲ ਵਾਲੇ ਜਿਹੜੇ ਬਣੇ ਉਹ ਚੂਈ ਬਟੇਰੀ ਮੈਨੂੰ ਪੱਠੀ ਲੱਭੀ ਬੱਚਾ ਪੰਜ ਕਲੀ ਦਾ ਬੜਾ ਅੱਛਾ ਗਹਿਰੀਆਂ ਅੱਖਾਂ ਦੇ ਵਿੱਚ ਕੁੱਟ ਗਹਿਰੀਆਂ ਪੱਠਾ ਮੈਨੂੰ ਲੱਭਾ ਛੱਤ ਵਾਲਾ ਪੈਂਤੀਆਂ ਵਾਲਾ ਅਤੇ ਉਹਦੇ ਵਿੱਚ ਉਹਨੂੰ ਅਸਾਂ ਯਾਨੀ ਕਿ ਇੱਕ ਪੱਠੇ ਦੇ ਵਿੱਚ ਤਿੰਨ ਚਾਰ ਕਰਾਸ ਸਨ ਤਿੰਨ ਉਹਦੇ ਤਿੰਨ ਕਰਾਸ ਮਾਦੀ ਚ ਦੋ ਸਨ ਉਹ ਅਸਾਂ ਜੋੜਾ ਲਾ ਦਿੱਤਾ ਉਹ ਬੱਚੇ ਨਿਕਲੇ ਇੱਕੋ ਹੀ ਬੱਚਾ ਪਹਿਲਾਂ ਉਹਨਾਂ ਪਾਲਿਆ ਅਤੇ ਉਹ ਪੱਠੀ ਪੱਠਾ ਬਣਿਆ ਉਹ ਮੈਂ ਲਿਆ ਕੇ ਮੈਨੂੰ ਉਡਾਉਣ ਦਾ ਸ਼ੌਕ ਸੀ ਨਾਲ ਛੋਟੇ ਭਰਾ ਨੂੰ ਥੋੜ੍ਹਾ ਜਿਹਾ ਜੋੜਿਆਂ ਦਾ ਬਹੁਤਾ ਸ਼ੌਕ ਸੀ ਆਬਾ ਸਾਹਿਬ ਮੈਨੂੰ ਕਹਿਣ ਲੱਗੇ ਕਿ ਮੈਂ ਲਿਆ ਕੇ ਛੱਡਿਆ ਉਹਨੇ ਕਹੋ ਛੱਡਿਆ ਗਹਿਰੀਆਂ ਅੱਖਾਂ ਲਈ ਵੀ ਘੋੜਦੇ ਨਹੀਂ ਐਂ ਜੀ ਉਹਨੇ ਮੈਨੂੰ ਕਿਹਾ ਛੱਡ
ਉਹ ਬੱਚਾ ਦਿਸਕਣੀ ਗਿੱਜਿਆ ਗਿੱਜਿਆ ਵੀ ਉੱਡੇ ਤੋਂ ਵੱਡੇ ਕਬੂਤਰਾਂ ਦੇ ਨਾਲ ਬੱਚਾ ਬਹਿੰਦਾ ਸੀ ਤੇ ਜਦੋਂ ਪੋਟੇ ਪਰਾਂ ਤੇ ਪੱਠਾ ਬਣਿਆ ਤੂੰ ਖਲੋਂਦਾ ਬੜਾ ਖੜਾ ਸੀ ਇੰਜ ਆਕੜ ਕੇ ਇੰਜ ਕਰਦਾ ਦੱਸਦਾ ਬੜੀ ਜਿਸ ਕੋਈ ਬਾਜ਼ ਨਹੀਂ ਖਲੋਤਾ ਹੁੰਦਾ ਇੰਜ ਖਲੋਂਦਾ ਸੀ ਕਬੂਤਰ ਉਹ ਮੈਂ ਦੇਖ ਕੇ ਨਾ ਤੇ ਇੱਕ ਦਿਨ ਮੈਂ ਪਿੰਜਰੇ ਕੋਲ ਬੈਠਾ ਤਾ ਤੇ ਘਰ ਪਸੰਦ ਉਡਾਉਣਾ ਸੀ ਤੇ ਪਿੱਤ ਨੇੜੇ ਆਈ ਦੀਆਂ ਤੇ ਮੈਂ ਜੀ ਕਿਹਾ ਮੈਂ ਕਿਹਾ ਯਾਰ ਉਸਤਾਦ ਜੀ ਥੋੜ੍ਹਾ ਜਿਹਾ ਸਟੇ ਨਾ ਕਰ ਲਈ ਅਜ਼ਾਨਾਂ ਹੋ ਰਹੀਆਂ ਨੇ ਬਸ 2 ਮਿੰਟ ਅਜ਼ਾਨਾਂ ਖਤਮ ਹੋ ਜਾਂਦੀਆਂ ਦੋਸਤੋ ਅਜ਼ਾਨੇ ਖਤਮ ਹੋਤੀ ਹੈ ਤੋ ਬਸ ਦੁਬਾਰਾ ਉਸਤਾਦ ਜੀ ਕੀ ਤਰਫ ਆਤੋ ਦੁਨੀਆਂ ਨੇ ਤੁਹਾਡੇ ਸਾਰੇ ਕਬੂਤਰ ਵੇਖੇ ਨੇ ਜੋ ਆ ਗੱਲਾਂ ਨੇ ਕਿਸੇ ਨੇ ਸੁਣੀਆਂ ਬਹੁਤ ਘੱਟ ਐਂਟੀ ਗੱਲਾਂ ਨੇ ਅੱਜ ਪੁੱਛੀਆਂ ਘੁੰਮਣ ਮੈਨੂੰ ਦੇਈ ਮੈਂ ਜ਼ਰਾ ਪੋਲਿਊਸ਼ਨ ਫਲਾਵਾਂ ਅਤੇ ਸਰੋਇਆ ਸਾਹਿਬ ਦਾ ਨੱਕ ਤੰਗ ਕਰਾਂ ਉਹ ਥੱਲੇ ਮੈਨੂੰ ਫੜਾਈ ਕੱਪ ਫੜਾ ਦੇ ਮੈਨੂੰ ਬੜੀ ਜ਼ਿਆਦਾ ਫਰਮਾਇਸ਼ਾਂ ਨੇ ਤੁਹਾਡੇ ਨਾਂ ਦੀਆਂ ਮੈਂ ਲਾਈਵ ਵਿੱਚ ਗੱਲ ਪਿਆ ਕਰਦਾ ਬੜੀਆਂ ਜਿਹੀਆਂ ਫਰਮਾਇਸ਼ਾਂ ਨੇ ਬਈ ਸਾਡੇ ਕੋਲ ਸਾਨੂੰ ਬੁਲਾ ਸਾਡੇ ਕੋਲ ਆ ਕੇ ਨਾ ਤੁਸੀਂ ਸਾਡੇ ਖਿਲਾਫ ਹੀ ਲੋਕਾਂ ਨੂੰ ਗੋਦਾ ਕਰਾਉਣਾ ਮੇਰੇ ਤੋਂ ਬਿਹਤਰ ਘੁੰਮਣ ਸਾਹਿਬ ਦੇ ਕੋਲ ਬਹੁਤ ਅੱਛੇ ਮੈਂ ਉੱਠਣਾ 10 ਵਜੇ
ਚੀ ਸਾਹਿਬ ਸਵੇਰੇ ਸਵੇਰੇ ਉੱਤੇ ਜਿਹੜਿਆਂ ਦੇ ਦਰਵਾਜ਼ੇ ਫੁੱਟ ਫੁੱਟ ਕੇ ਵੱਜ ਰਹੇ ਹੁੰਦੇ ਨੇ ਮੈਂ ਚਲੋ ਮੈਂ ਤਾਂ ਨਿਤਨ ਸਕੂਲ ਮੇਰਾ ਮਹੀਨਾ ਦੋ ਤਿੰਨ ਤੁਸੀਂ ਜਾ ਕੇ ਮੈਂ ਤਾਂ ਸਕੂਲ ਚਲਾ ਘਰ ਫਿਰ ਕਰ ਛੜਿਆ ਕਰਨਾ ਇਹ ਨਹੀਂ ਇਹ ਜ਼ਿਕਰ ਨਾ ਉਰਲਾ ਤੇ ਲਾਇਆ ਇਹ ਜਿਹੜੀ ਇਹ ਕੋਈ ਤੇ ਉਹ ਪਰਲੇ ਨੂੰ ਕਰ ਚਣਾ ਕਿ ਦੋ ਤਿੰਨ ਸਾਲ ਦੋ ਤਿੰਨ ਸਾਲ ਆਇਆ ਪਰ ਕੋਸ਼ਿਸ਼ ਕਰਨੀ ਕਿ ਸਿਟੀ ਦੇ ਨੇੜੇ ਨੇੜੇ ਹੀ ਰਹੀਏ ਸਿਟੀ ਤੋਂ ਉੱਠਣਾ जी दोस्तों माशाल्लाह बड़ी खूबसूरत और शानदार बातें हो रही हैं। ये दोस्तों एक बात, आज का जो मकसद था, पहले आप लोगों को पता है कि मेरा जो कंटेंट होता है कबूतर परवरी होता है, कबूतरबाजी के मुतालिक कम बात करता हूँ, साथ साथ हम बुरा महसूस करते हैं। आज का जो मैंने थोड़ा सा पैटर्न चेंज किया है मौका गनीमत जानते हुए, सिर्फ इस वजह से किया कि कबूतर की शिनाख्त और परख में नस्लों का बड़ा अहम किरदार होता है। तो ये जो आज की बातें हैं ये अनमोल हीरे हैं, इन्हें इस वीडियो को अपने पास सेव भी रखिएगा, बहुत काम आएगी आप लोगों के। और इसके अलावा कार्डली दोस्तों ज़रा वीडियो को फेसबुक पेजेस और ग्रुप के अंदर शेयर करें ताकि वो तो शामिल हो सके। अच्छा उस्ताद जी, इसके अलावा जैसे कबूतर आप वाले जो काले मुँह वाले हैं, इन्होंने थोड़ा सा ट्रेंड चेंज किया सियालकोट का, उसके बाद एक और ब्रीड बनी जिसे जो है ना वो छत वाले कहा जाता है। ये ब्रीड कैसे बनी और किस तरह बनी, किसने बनाई, और इसमें ए प्लस क्वालिटी के जो कबूतर हैं वो किस तरह के होते हैं? छत वाले जिहड़े कबूतर ने ना, ये सदीकी साहब साहब उन्हां को बहुत अच्छे हुए, मेकिंग उन्हां को ही होई सी, मेरा ख्याल है कि उन्हां को ही शायद होई सदीकी साहब को। एक जोड़ा कहते छाते च दबन छाते च, वो जदों बहुत अच्छा उड़िया तो उहदा नाम पै गया छत वाला। एक्चुअली चूहे कबूतर मिल के ना, तो मेरा ख्याल है कि बैंक वाले कबूतर शायद आ चुके हो छाप वाले। अगर कबूतर देखा जाए सियालकोट दे विच दो ही ने, एक ते काले मुंह वाले ने ते दूसरे छत वाले ने, और बाकी छाप वाले कबूतर घट होए ने। छत वाले जिहड़े सन ना मेन जिहड़े छत वाले सन, वो भी छाप वाले नहीं सन, पहले जिहड़े सन छाप वाले ने, उन्हां दे बाद छाप आनी शुरू, क्योंकि उन्हां दे विच ग्रे छाप ते जरूर आंदे। फिर ਬਾਬਾ ਆਪਣਾ ਜੁਲਸ ਸ਼ਾਹ ਸਾਹਿਬ ਨੇ ਇੱਕ ਮਾਦੀ ਪੈਂਤੀਆਂ ਵਾਲੀ ਫੜੀ ਸੀ, ਫਿਰੋਜ਼ਪੁਰੀ ਮਾਦੀ, ਹੜਤ ਦੇ ਵਿੱਚ ਉਹਨਾਂ ਨੂੰ ਦੇ ਛੜੀ ਸੀ, ਅਤੇ ਉਹ ਪਾਈ ਸੀ, ਅਤੇ ਉਹਦੇ ਨਾਲ ਫਿਰ ਛਾਪ ਵਾਲੇ, ਉਹਦੇ ਨਾਲ ਛਾਪ ਵਾਲੇ, ਉਹਦੇ ਨਾਲ ਛਾਪ ਵਾਲੇ ਪੈਣੇ ਸਨ। ਮਗਰ ਜ਼ਿਆਦਾ ਜਿਹੜੇ ਸਾਡੇ ਸੀਨੀਅਰ ਉਸਤਾਦ ਨੇ ਨਾ, ਉਹ ਜਿਹੜੇ ਓਰੀਜਨਲ ਛੱਤ ਵਾਲੇ ਨੇ ਨਾ, ਉਹਨਾਂ ਲਾਈਕ ਕਰਦੇ, ਉਹਨਾਂ ਲਾਈਕ ਕਰਦੇ ਕਿ ਛਾਪ ਤੋਂ ਬਗੈਰ ਸਾਹਿਬ, ਛਾਪ ਤੋਂ ਬਗੈਰ ਸਾਹਿਬ। ਠੀਕ ਹੋ ਉਸਤਾਦ ਜੀ, ਇਹਨਾਂ ਦੀ ਮਤਲਬ ਪਰਪਰਜ਼ਾ ਕਿਸ ਤਰ੍ਹਾਂ ਦਾ ਸੀ, ਛਾਤੀਆਂ ਇਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਸਨ, ਇਹ ਥੋੜ੍ਹਾ ਜਿਹਾ ਦੱਸੋ। ਇਹ ਜਿਹੜੀ ਵੱਡੀ ਚੌੜੇ ਛਾਤੀਆਂ ਦੇ ਕਬੂਤਰ ਸਨ, ਬੜੇ ਅੱਛੇ ਆ ਇਹਨਾਂ ਦੇ ਪਰ ਪੁਰਜ਼ਾ, ਜਿਹੜਾ ਸਿਆਲਕੋਟ ਦੀ ਕਬੂਤਰ ਤੇ ਅਕਸਰ ਹੀ ਇੰਜ ਹੁੰਦਾ, ਜਿਵੇਂ ਅੰਗੂਠਾ ਨਹੀਂ ਹੁੰਦਾ ਸ਼ੇਰ, ਹਾਂਜੀ ਇਹਨਾਂ ਦੇ ਪਰ, ਜਿਨ੍ਹਾਂ ਦੇ ਨੁਕੀਲੇ ਪਰ ਨਿਕਲਣਗੇ ਆਉਣਗੇ, ਉਹਨਾਂ ਦੇ ਵਿੱਚ ਕਿਧਰੇ ਨਾ ਕਿਧਰੇ ਕਸੂਰੀ ਪਰ ਪਿਆ ਹੋਏਗਾ, ਉਹ ਕਰਾਸ ਹੁੰਦੇ, ਉਹ ਕਰਾਸ, ਵਰਨਾ ਗੋਲ ਹੀ ਹੁੰਦੇ। ਇਹ ਤੁਸੀਂ ਸਿਰਫ ਛੱਤ ਵਾਲਿਆਂ ਦੀ ਗੱਲ ਕਰ ਰਹੇ ਹੋ ਕਿ ਸਿਆਲਕੋਟੀ ਕਬੂਤਰਾਂ ਦੀ ਗੱਲ ਕਰ ਰਹੇ ਹਾਂ? ਤਕਰੀਬਨ ਸਿਆਲਕੋਟੀ ਕਬੂਤਰਾਂ ਦੇ ਚੌੜੇ ਪਰ ਹੀ ਆਉਂਦੇ, ਤੇ ਜਿਨ੍ਹਾਂ ਦੇ ਨੁਕੀਲੇ ਹੋ ਗਏ ਨਾ, ਮਤਲਬ ਕਿਤੇ ਨਾ ਕਿਤੇ ਕਿਧਰੇ ਨਾ ਕਿਧਰੇ ਕੁਝ ਹੋਇਆ ਉਹਦੇ ਨਾਲ। ਠੀਕ ਹੋ ਗਿਆ। ਇਹਨਾਂ ਦੀ ਅੱਖ ਵੀ ਥੋੜੇ ਜਿਹੀ, ਜਿਹੜੇ ਛੱਤ ਵਾਲੇ ਕਬੂਤਰ ਸੀ ਇਹਨਾਂ ਦੀ ਅੱਖ ਆਮ ਸਿਆਲਕੋਟੀ ਕਬੂਤਰਾਂ ਨਾਲੋਂ ਮੁਖਤਲਿਫ ਸੀ, ਇਹਨਾਂ ਦੀ ਜਾਲਦਾਰ ਨੀਲੀਆਂ ਨੀਲੀਆਂ ਅੱਖਾਂ ਸਨ, ਜਾਲਦਾਰ ਵਿੱਚ ਜਾਲੀ ਵਾਲੀਆਂ ਨੀਲੀਆਂ ਅੱਖਾਂ ਸਨ। ਜੀ ਤੇ ਉਹ ਤਾਂ ਮੈਂ ਕਿਹਾ ਕਿ ਜਿਹਨਾਂ ਦੇ ਵਿੱਚ ਗਹਿਰੀਆਂ ਅੱਖਾਂ ਆਉਂਦੇ ਨੇ, ਜਿਹਨੂੰ ਅਸੀਂ ਛੱਤ ਵਾਲਾ ਕਹਿੰਦੇ ਹਾਂ, ਬਰਾਊਨ ਅੱਖਾਂ 'ਚ ਵੀ ਗਾੜੀਆਂ ਅੱਖਾਂ, ਜੀ ਜੀ, ਉਹਨਾਂ 'ਚ ਬੈਂਕਾਂ ਦੇ ਪਰ ਨਾਲ ਪਿਆ ਉਸਤਾਦ ਜੀ, ਜਿਹੜੇ ਬੈਂਕ ਵਾਲੇ ਕਬੂਤਰ ਸਨ ਇਹ ਕਿਸ ਤਰ੍ਹਾਂ ਦੇ ਸਨ, ਇਹ ਕਿੰਨੇ 'ਚੋਂ ਬਣੇ, ਕਿੰਨੇ ਬਣਾਏ, ਇਹ ਵੀ ਜ਼ਰਾ ਦੱਸੋ ਸਾਨੂੰ। ਸਾਡੇ ਛਾਪ ਵਾਲੇ ਕਬੂਤਰ ਸਨ, ਜਿਹਦੇ ਇਹ ਭਾ ਕਾਕਾ ਅੱਲਾ ਜਨਤਾ 'ਚ ਕਾਰ ਕਰੇ, ਆਮੀਨ, ਇਹ ਉਹਨਾਂ ਨੇ ਬਣਾਏ ਸਨ। ਤੇ ਮੈਨੂੰ ਐਡਰੈਸ ਦੀ ਹਿਸਟਰੀ ਦਾ ਨਹੀਂ ਪਤਾ ਕਿ ਬੈਂਕ ਵਾਲਾ ਨਾਂ ਕਿਉਂ ਪਿਆ ਸੀ, ਅਗਰ ਸੁਰੇਸ਼ ਸਾਹਿਬ ਪਤਾ ਹੋਵੇ ਦੱਸ ਦੇ। ਬੈਂਕ ਵਾਲਾ ਨਾਂ ਤਾਂ ਪਿਆ ਸੀ ਕਿ ਛੱਤ ਵਾਲੀ ਮਾਦੀ ਦੇ ਨਾਲ ਨਾ ਬਟੇਰਾ ਕਬੂਤਰ ਨਾਲ ਪਾਇਆ ਸੀ, ਅਤੇ ਉਹ ਸੱਚੇ ਨਿਕਲੇ, ਉਹ ਤੋਂ ਪਤਾ ਲੈ ਗਿਆ ਉਹਦੇ ਕੋਲ ਉੱਡੇ ਬਹੁਤ, ਅਤੇ ਹੁਸੀਮ ਵੀ ਬਹੁਤ ਹੋ ਗਏ,
ਕਿਸੇ ਬੰਦੇ ਨੂੰ ਪੁੱਛਿਆ ਕਿੱਥੋਂ ਲੈਣਾ ਕਿ ਮੈਂ ਭਾਅ ਕਾਕੇ ਕੋਲ ਲੈ ਕੇ ਆਇਆ ਭਾਅ ਕਾਕੇ ਕੋਲ ਜਾ ਕੇ ਤਾਂ ਭਾਅ ਕਾਕੇ ਪੈਸੇ ਲੈ ਅਤੇ ਮੈਨੂੰ ਬੱਚੇ ਦੇ ਉਹਨੇ ਪੈਸੇ ਆਪਣੀ ਮਰਜ਼ੀ ਦੇ ਲਏ ਉਹਨੇ ਬੱਚੇ ਦੇ ਦਿੱਤੇ ਉਹ ਦੂਜੇ ਬੰਦੇ ਨੂੰ ਪਤਾ ਚੱਲਿਆ ਉਹ ਵੀ ਆਇਆ ਉਹਨੇ ਕਿਹਾ ਮੈਂ ਤੇ ਬੱਚੇ ਵੇਚ ਚੜੇ ਉਹਨੇ ਕਿਹਾ ਪੈਸੇ ਲੈ ਤੇ ਜਿਹੜੇ ਹੁਣ ਆਉਂਦੇ ਦੇ ਕਹਿੰਦਾ ਜੋੜਾ ਇਹਦੇ ਬੱਚੇ ਮੈਨੂੰ ਦੇ ਉਹਨੇ ਉਹ ਰੱਖ ਲਿਆ ਕੋਈ ਹੋਰ ਬੰਦਾ ਆ ਗਿਆ ਸੁਣ ਕੇ ਉਹਨੇ ਕਿਹਾ ਜੀ ਉਹਨੇ ਕਿਹਾ ਮੈਂ ਤਾਂ ਆਂਡਿਆਂ ਦੀ ਬੁਕਿੰਗ ਹੋ ਗਈ ਉਹਨੇ ਕਿਹਾ ਜਿਹੜੇ ਉਸ ਤੋਂ ਅਗਲੇ ਆਉਣਗੇ ਉਹਦੇ ਵੀ ਮੇਰੇ ਕੋਲ ਲੈ ਫੜ ਪੈਸੇ ਉਹਦੇ ਮੈਨੂੰ ਇਸ ਤਰ੍ਹਾਂ ਉਹਨਾਂ ਦੇ ਅੰਡਿਆਂ ਦੀ ਬੁਕਿੰਗ ਹੋ ਗਈ ਸੀ ਤੇ ਬੰਦੇ ਆਖਿਆ ਤੇਰਾ ਤੇ ਬੈਂਕ ਬਣ ਗਿਆ ਉੱਥੋਂ ਬੈਂਕ ਲੈ ਨਾ ਪੈ ਗਿਆ ਬੈਂਕ ਠੀਕ ਹੋ ਗਿਆ ਇਸ ਤੋਂ ਇਲਾਵਾ ਸਬਜ਼ ਮੋਤੀਆਂ ਵਾਲੇ ਤੇ ਲਾਲ ਮੋਤੀਆਂ ਵਾਲੇ ਕੀ ਸਨ ਇਹ ਪੁਰਾਣੀ ਨਸਲ ਇਹ ਕਿਸੇ ਬਣਾਏ ਨਹੀਂ ਓਰੀਜਨਲ ਨਸਲ ਸਬਜ਼ ਮੈਨੂੰ ਮੈਂ ਵੇਖੋ ਮੈਂ ਬਜ਼ਾਰ ਤੁਹਾਡੇ ਕੋਲ ਬਾਕੀ ਤੁਸੀਂ ਰੂਟੀਨ ਨਾਲ ਆਪ ਦੱਸੀ ਇਹ ਦੋ ਨਸਲਾਂ ਦਾ ਤੁਹਾਨੂੰ ਬੋਰ ਵੀ ਬੜਾ ਢੇਰ ਸਾਰਾ ਤੇ ਮੈਨੂੰ ਇਹਨਾਂ ਦੋਵਾਂ ਨਸਲਾਂ ਦੀ ਵੰਡ ਪੂਰੀ ਦੱਸਣੀ ਜੀ ਦੱਸੋ ਜ਼ਰਾ ਗੱਲ ਹੈ ਕਿ ਇਹ ਦੋ ਵੀ ਕਬੂਤਰ ਓਰੀਜਨਲ ਨਸਲਾਂ ਦੀਆਂ ਇਹਨਾਂ 'ਚ ਪੈ ਕੇ ਨਹੀਂ ਬਣੇ ਜਿਹੜੇ ਸਬਜ਼ ਮੋਤੀਆਂ ਵਾਲੇ ਸਨ ਇਹ ਥੋੜ੍ਹੇ ਵੱਡੇ ਘਰ ਦੇ ਕਬੂਤਰ ਸਨ ਲਾਲ ਮੋਤੀਆਂ ਵਾਲੇ ਚੂੰਕਿ ਉਹਨਾਂ ਕੋਲ ਸਨ ਚੂਹੇ ਛੂਹੇ ਉਹਨਾਂ 'ਚ ਪਏ ਉਧਰ ਦਰਮਿਆਨੇ ਜਿਸਮਾਂ ਦੇ ਕਬੂਤਰ ਸਨ ਜਿਹੜੇ ਸਬਜ਼ ਮੋਤੀਆਂ ਵਾਲੇ ਹਨ ਇਹ ਉੱਡਦੇ ਬੜੇ ਸਕੂਨ ਨਾਲ ਸਨ ਸਕੂਨ ਦਾ ਮਤਲਬ ਕਿ ਅੱਜ ਉੱਡੇ ਨੇ ਤੇ ਕੱਲ੍ਹ ਸ਼ਾਮ ਹੀ ਨਹੀਂ ਬੈਠੇ ਦੂਸਰਿਆਂ ਨਾਲ ਬੜੀਆਂ ਮੁਖਤਲਿਫ ਥੋੜੇ ਖੁੱਲੇ ਪਰਾਂ ਦੇ ਕਬੂਤਰ ਸਨ ਖੁੱਲੇ ਪਰ ਮੈਂ ਚੌੜੇ ਪਰਾਂ ਲੇਕਿਨ ਪਰ ਇਹਨਾਂ ਦੇ ਜੁਗਾਪੀ ਵੀ ਥੋੜੇ ਵੱਡੇ ਸਾਈਜ਼ ਦੇ ਕਬੂਤਰ ਸਨ ਤੇ ਇਹ ਵੀ ਪਰ ਇਹਨਾਂ ਦੇ ਬੜੇ ਕੁਸ਼ਾਦਾ ਸਨ ਸ਼ੋਲਡਰ ਜਿਹੜੇ ਨਾ ਚੌੜੇ ਸਨ ਠੀਕ ਹੋ ਗਿਆ ਇਸ ਤੋਂ ਇਲਾਵਾ ਉਸਤਾਦ ਜੀ ਇਹਨਾਂ ਦੇ ਸੀਨੇ ਵੀ ਕਾਫੀ ਚੌੜੇ ਹੁੰਦੇ ਨੇ ਸਿਆਲਕੋਟ ਜੀ ਉਸਤਾਦ ਦਾ ਦੱਸ ਰਿਹਾ ਸਭ ਦੇ ਸੀਨੇ ਚੌੜੇ ਸਿਰ ਮੋਟੇ ਪੇਪਰ ਬਰੀਕ ਇਹਨਾਂ ਦੇ ਐਡੇ ਮੋਟੇ ਸਿਰ ਮੋਤੀਆਂ ਲੈਂਦੇ ਪੁਰਾਣੇ ਕਬੂਤਰਾਂ ਦੀ ਗੱਲ ਸਾਡੇ ਜਿਹੜੇ ਸਿਆਲਕੋਟ ਕਬੂਤਰ ਹੁੰਦੇ ਸਿਰ ਮੋਟੇ ਸਨ ਸੀਨੇ ਚੌੜੇ ਸਨ ਪੇਪਰ ਬਰੀਕ ਹੀ ਸਾਨੂੰ ਲੱਗਦੇ ਮੈਂ ਇੱਕ ਬੱਚਾ ਮੁੱਲ ਲਿਆਂਦਾ ਸੀ ਅੱਠੀਓਂ ਉਹਦਾ ਪੁਰਾਣੀ ਗੱਲ ਮੋਤੀਆਂ ਦਾ ਸਬਜ਼ ਮੋਤੀਆਂ ਉਹ ਬੱਚਾ ਚਾਰ ਪੰਜ ਘੰਟੇ ਜੁੜਦਾ ਸੀ ਉਹ ਪੱਠਾ ਬਣਿਆ ਉਹ ਦੋ ਡੇਢ ਦੋ ਵਜੇ ਤੱਕ ਟੁੱਟ ਗਿਆ ਜਦੋਂ ਅੱਗੋਂ ਅਗਲੇ ਸਾਲ 'ਚ ਆਇਆ ਨਾ ਤੇ ਫਿਰ ਉਹ ਸ਼ਾਮ ਤੱਕ ਮੇਰੇ ਕੋਲ ਬਹਿੰਦਾ ਸੀ ਫਿਰ ਮੇਰੇ ਕੋਲ ਅੱਠ ਸਾਲ ਉੱਡਿਆ ਕਬੂਤਰ ਵਾਹ ਜਲਦਬਾਜ਼ੀ ਕਬੂਤਰ ਮੋਹਰਾਂ ਲਵਾ ਕੇ ਅੱਠ ਸਾਲ ਬਾਅਦ ਦੀਆਂ ਜੋੜਿਆ ਮੇਰੇ ਕੋਲ ਕਬੂਤਰ ਉਹ ਗਿਆ ਨਹੀਂ ਫਿਰ ਵੀ ਮੈਂ ਜੋੜਿਆਂ 'ਚ ਪਾ ਲਿਆ ਕਿਉਂਕਿ ਮੈਂ ਖਰੀਦਿਆ ਵਾ ਸੀ ਮੇਰੇ ਘਰ ਦਾ ਤੇ ਹੈ ਕੋਈ ਨਹੀਂ ਸੀ ਤੋ ਮੈਨੂੰ ਇੱਕ ਵਾਰ ਮੈਂ ਜੋੜਿਆਂ 'ਚ ਪਾਇਆ ਤੇ ਮੇਰੇ ਅੱਲਾ ਦੇ ਇਨਕਾਰ ਕਰੇ ਮੇਰੇ ਉਸਤਾਦ ਹੋ ਗਿਆ ਇੱਕ ਵਾਰ ਹੁੰਡਾ ਉੱਡਣ ਲੱਗਿਆ ਹੀ ਰਿਹਾ ਤੇ ਮੋਤੀਆਂ ਨੇ ਉਹਨੂੰ ਪੁੱਟ ਦੇ ਤੇ ਮੈਂ ਹੱਸ ਕੇ ਨਾ ਮੈਂ ਕਿਸਤਾਨ ਜੀ ਬਾਹਰ ਦਾ ਕਬੂਤਰ ਹੈ ਹੁੰਡੇ ਦੇ ਮੁੱਤ ਦਾ ਕਬੂਤਰ ਹੈ ਇਹ ਟੁੱਟ ਗਿਆ ਤੇ ਗਿਆ ਇਸ ਤਰ੍ਹਾਂ ਦੇ ਕਬੂਤਰ ਬਾਗ ਬਾਗ ਨਹੀਂ ਲਾਉਂਦੇ ਅੱਠ ਸਾਲ ਹੋ ਚੱਲਿਆ ਉੱਡਦੇ ਹੋਏ ਐਡੇ ਅੱਛੇ ਕਬੂਤਰ ਮੋਤੀਆਂ ਵਾਲੇ ਹੋਏ ਨੇ ਆਪਣੇ ਆਪ 'ਚ ਆਪਣੇ ਆਪ 'ਚ ਅੱਛਾ ਵਿੱਚ ਕੁਝ ਦੋਸਤਾਂ ਦੇ ਸਵਾਲ ਆਏ ਨੇ ਗਲੋਦੂ ਕਬੂਤਰ ਛੱਪੜਾ ਵੀ ਕੱਢਦੇ ਹਨ ਅਸਾਂ ਨਹੀਂ ਦੇਖਿਆ ਨਹੀਂ ਕੱਢਦੇ ਅੱਛਾ ਦੂ ਪਿਓਰ ਸਵਾਦਰਨ ਤੋਂ ਅੱਗੇ ਦੱਸਿਆ ਕਿ ਬਿਲਕੁਲ ਸਾਫ ਪਿੰਡਿਆਂ ਦੇ ਕਢਾਓਗੇ ਤਾਂ ਆਪਣੇ ਦੀ ਸਾਫ ਹੀ ਰਹੇ ਚੱਪੜਾ ਅਸਾਂ ਜਿਹੜੇ ਦੇਖੇ ਨੇ ਜਿਹੜੇ ਸਾਡੇ ਕੋਲ ਰਹੇ ਨੇ ਕਬੂਤਰ ਉਹਨਾਂ ਨੇ ਚੱਪੜਾ ਨਹੀਂ ਕੱਢਿਆ ਕੋਈ ਚੱਪੜਾ ਲੈਂਦਾ ਬਰੀਦ ਹੈ ਅੱਛਾ ਪੈਂਤੀਆਂ 'ਚ ਵਿੱਚ ਪੈਂਤੀਆਂ ਵਾਲਿਆਂ 'ਚ ਵਿੱਚ ਕਿਸੇ ਦੇ ਗਾਲਾ ਕੋਈ ਨਿਕਲ ਆਉਂਦਾ ਗਾਲਾ ਨਿਕਲ ਆਉਂਦਾ ਉਹਨੂੰ ਚੱਪੜਾ ਟੈਪ ਕਹਿ ਸਕਦੇ ਹੋ ਲੇਕਿਨ ਗਲੋਦੂਆਂ 'ਚ ਨਹੀਂ ਸੀ ਨਿਕਲ ਅੱਛਾ ਉਸਤਾਦ ਜੀ ਇਸ ਤੋਂ ਇਲਾਵਾ ਵੈਸ਼ੀ ਕਬੂਤਰ ਇਹਨਾਂ ਵੀ ਆਪਣੇ ਵਕਤ 'ਚ ਬੜਾ ਨਾਮ ਬਣਾਇਆ ਕੀ ਕੁਆਲਿਟੀਆਂ ਸਨ ਇਹਨਾਂ ਕਬੂਤਰਾਂ ਦੀਆਂ ਕਿੱਥੋਂ ਮੇਕਿੰਗ ਹੋਈ ਕਿਵੇਂ ਇਹ ਕਬੂਤਰ ਬਣੇ ਇਹ ਵੀ ਜ਼ਰਾ ਸਾਨੂੰ ਦੱਸਿਆ ਜੀ ਵੈਸ਼ੀ ਵੀ ਓਰੀਜਨਲ ਨਸਲ ਹੈ ਇਹ ਵੀ ਓਰੀਜਨਲ ਨਸਲ ਬਣੇ ਤੇ ਨਹੀਂ ਇਹ ਵੀ ਨਹੀਂ ਬਣੇ ਐ ਵੀ ਲੇਕਿਨ ਅਸੀਂ ਉਹਨਾਂ ਵੈਸ਼ੀਆਂ ਦੀ ਗੱਲ ਕਰਦੇ ਹਾਂ ਜਿਹੜੇ ਜੌਂਸ ਦੇ ਵੈਸ਼ੀ ਸਨ ਹਲਕੀ ਜੀ ਜੌਂ ਲਿਆ ਆਇਆ ਪੁਸ਼ਲਾ ਵਾਲੇ ਨਹੀਂ ਸਨ ਉਹਨਾਂ ਨੂੰ ਲੰਗੋਟ ਕਾਲਾ ਚਿੜੀ ਜਿਹਨੂੰ ਕਹਿੰਦੇ ਨੇ ਥੱਲੇ ਉਹ ਕਿਸੇ ਬਾਲੀਆਂ ਦੀਆਂ ਸਨ ਉਹ ਕਬੂਤਰ ਜਿਹੜੇ ਨੇ ਨਾ ਉਹਨਾਂ ਪਿੰਕ ਡੋਰੇ ਵਾਲੇ ਵੀ ਆਉਂਦੇ ਹਨ ਚਿੱਟੀਆਂ ਅੱਖਾਂ ਵਾਲੇ ਵੀ ਆਉਂਦੇ ਹਨ ਉਹਨਾਂ ਚਿੱਟੀ ਅੱਖੇ ਚੱਲੇ ਵੀ ਕਬੂਤਰ ਅਜੇ ਨਾਂ ਲੈਣਾ ਪੈਂਦਾ ਹੁਣ ਉਹਨਾਂ ਦਾ ਹਾਲੇ ਬਗੈਰ ਰਹਿ ਨਹੀਂ ਸਕਦਾ ਕਿ ਨੇਕੇਪੁਰੇ ਦੇ ਵਿੱਚ ਉਸਤਾਦ ਹੋਏ ਨੇ ਭਾ ਸਰਵਰ ਸੀ ਉਹਨੂੰ ਕਹਿੰਦੇ ਹਾਂ ਚੌਧਰੀ ਸਰਵਰ ਉਹਨਾਂ ਦਾ ਸਹੀ ਨਾਂ ਸੀ ਉਹ ਮੈਂ ਬਹੁਤ ਛੋਟਾ ਹਾਂ ਅਤੇ ਮੈਨੂੰ ਦੋ ਕਹਿੰਦੇ ਹਨ ਕਿ ਮੈਨੂੰ ਕਹਿੰਦੇ ਪੁੱਤਰ ਹੀ ਰਿਹਾ
अगर कबूतर बना रहे ने ते किधरो जौंसले वैशी ना जौंसले वैशी जो कबूतर बना रहे ने ते जौंसले वैशी ਸਾਡੇ ਕਬੂਤਰਾਂ ਚ ਕਿਧਰੇ ਨਾ ਕਿਧਰੇ ਪਾਰੂ ਵੈਸ਼ੀ ਮੌਜੂਦ ਹੈ ਮੌਜੂਦ ਹੈ ਵੈਸੇ ਵੀ ਕਨਸੈਪਟ ਜਿਹੜਾ ਆਮ ਹੈ ਕਿ ਵੈਸ਼ੀ ਦੇ ਚਿੱਟੇ ਕਬੂਤਰਾਂ ਨੂੰ ਗਰਦਾਨਿਆ ਜਾਂਦਾ ਹੈ ਜਿੱਦਾਂ ਕੋਈ ਸ਼ਾਦੋ ਨਜ਼ਰ ਨਿਕਲਦਾ ਸੀ ਜਿੱਦਾਂ ਕੋਈ ਸ਼ਾਦੋ ਇਹਨਾਂ ਦੀ ਚੁੰਝਾਂ ਕਾਲੀਆਂ ਹੁੰਦੀਆਂ ਸਨ ਜਾਂ ਗ੍ਰੇ ਹੁੰਦੀਆਂ ਸਨ ਸਲੇਟੀ ਹੁੰਦੀਆਂ ਸਨ ਕਿਸ ਇਹ ਜਿਹੜੇ ਵੈਸ਼ੀ ਕਬੂਤਰ ਹੋਏ ਨੇ ਨਾ ਇਹਨਾਂ ਦੇ ਗ੍ਰੇ ਚੁੰਝਾਂ ਹੁੰਦੀਆਂ ਕਾਲੀਆਂ ਚੁੰਝਾਂ ਗ੍ਰੇ ਚੁੰਝਾਂ ਹੁੰਦੀਆਂ ਪੰਜੇ ਵੀ ਇਹਨਾਂ ਦੇ ਗ੍ਰੇ ਆਉਂਦੇ ਪੰਜੇ ਵੀ ਗ੍ਰੇ ਆਉਂਦੇ ਸਨ ਠੀਕ ਹੋ ਗਿਆ ਹੁਣ ਪਿੱਛੇ ਰਹਿ ਗਏ ਪੈਂਤੀਆਂ ਹੈ ਚਿੱਟੇ ਨਹੀਂ ਸਨ ਹੁੰਦੇ ਇਹਨਾਂ ਦੀ ਪੂਛਲ ਚ ਇੱਕ ਲੰਗੋਟ ਕਮ ਅਜ਼ ਕਮ ਪਾਸ ਲਾ ਅੱਜ ਵੀ ਇਹਨਾਂ ਦੇ ਜਿਹੜੀ ਚਿੜੀ ਹੁੰਦੀ ਹੈ ਲੰਗੋਟ ਥੱਲੇ ਹਾਂਜੀ ਥੱਲੇ ਉਹ ਕਾਲਾ ਤੇ ਕਾਲਾ ਜ਼ਰੂਰ ਆਦੀ ਹੁੰਦੀ ਸੀ ਨਾਲ ਠੀਕ ਹੁਣ ਪੈਂਤੀਆਂ ਵਾਲਿਆਂ ਦੇ ਬਾਰੇ ਦੱਸ ਦਿਓ ਪੈਂਤੀਆਂ ਵਾਲਾ ਐਸਾ ਨਾ ਪਿਆ ਜੋ ਸਾਨੂੰ ਹਿਸਟਰੀ ਦਾ ਪਤਾ ਸੀ ਉਸਤਾਦ ਬਾਬੀ ਯੂਨਸ ਸਾਹਿਬ ਅੱਲਾ ਮਰਹੂਮ ਅੱਲਾ ਨਾ ਨੂੰ ਜੰਨਤ ਚ ਕਾਲ ਕਰੇ ਇਹ ਉਹਨਾਂ ਦੇ ਨਾਂ ਨਾਲ ਮੁਨਸਲਿਕ ਨੇ ਉਦੋਂ ਦੱਸਦੇ ਨੇ ਕਿ 35 ਰੁਪਏ ਬੜੀ ਵੱਡੀ ਕੀਮਤ ਸੀ ਜਿਹਦੀ ਮੱਝ ਵੀ ਆ ਜਾਂਦੀ 500 ਰੁਪਏ ਚ ਮਕਾਨ ਵਿੱਚ ਠੀਕ ਹੈ ਤੇ ਉਦੋਂ ਉਹਨਾਂ ਨੇ ਉਹ ਜੋੜਾ 35 ਰੁਪਏ ਦਾ ਲਿਆ ਸੀ ਤੇ ਇਹ 35 ਵਾਲੇ ਬਣ ਗਏ ਉਹ ਤੁਹਾਨੂੰ ਪਤਾ ਹੈ 35 ਦਾ ਪਤਾ ਟੋਪੀਆਂ ਵਾਲੇ ਮੱਥੇ ਬੱਲੇ ਇਹ ਕਿੰਨਿਆਂ ਚੋਂ ਬਣੇ ਸਨ ਇਹ ਤਾਂ ਪਤਾ ਹੋਣਾ ਤੁਹਾਨੂੰ ਨਹੀਂ ਇਹ ਪਹਿਲੇ ਜੋੜਾ ਹੀ ਉਹਨਾਂ ਕੋਲ ਬਣਿਆ ਬਣਾਇਆ ਉਹਨਾਂ ਨੂੰ ਲੱਗਾ ਉਹ 35 ਵਾਲਾ ਉੱਥੇ ਜੋੜੀ ਸੀ ਉੱਥੇ ਹੀ ਪਿਆ ਗਲੋਦੂ ਕਬੂਤਰ ਸੀ ਗਲੋਦੂ ਕਬੂਤਰ ਸੀ ਮੋਤੀਆ ਲਾਲ ਮੋਤੀਆਂ ਵਾਲੀ ਮਾਦੀ ਸੀ ਤੇ ਉਹ ਜਿਹੜੇ ਬੰਦੇ ਕੋਲ ਲਿਆ ਸੀ ਨਾ ਉਹ ਮਾਸਟਰ ਅਬਦੁੱਲਾ ਸਾਹਿਬ ਵੀ ਲੱਜ ਨਸੀਬ ਕਰੇ ਕਿ ਜਦੋਂ ਰੋਲਾ ਪਿਆ ਨਾ 35 ਵਾਲਿਆਂ ਦਾ ਤੂੰ ਸਪੈਸ਼ਲ ਵੇਖਣਗੇ ਉਹਨਾਂ ਵੇਖਣ ਪੱਠੀ ਮੇਰੇ ਘਰ ਦੀ ਵਜੂਦ 35 ਫਿਰ ਸਿਆਲਕੋਟੀ ਕਬੂਤਰਾਂ ਤੋਂ ਹਟ ਗਏ ਸਨ ਕਬੂਤਰ ਵੇਟ ਜਿਸ ਸਮੇਂ ਇਹਨਾਂ ਦੇ ਰਲਦੇ ਮਿਲਦੇ ਸਨ 35 ਵਾਲਿਆਂ ਦੇ ਰਲਦੇ ਮਿਲਦੇ ਸਨ ਇਹ ਥੋੜੇ ਜਿਹੇ ਘੱਟ ਵਜੂਦਾਂ ਦੇ ਨਹੀਂ ਸਨ ਸਰ ਵਜੂਦ ਦੀ ਗੱਲ ਕਰਨਾ ਪਿਆ ਪਹਿਲੇ ਨਾ ਜਿਹੜੇ ਕਬੂਤਰ ਭਾਰਾਂ ਵਾਲੇ ਲੋਕੀ ਅਲੀਆ ਲਿਆਉਂਦੇ ਨੇ ਨਾ ਭਾਰੀ ਬਟੇਰੇ ਆਉਂਦੇ ਨੇ ਉਹ ਕਬੂਤਰ ਦੋ ਜਿਹੜੇ ਮੈਨੂੰ ਵਹਾਏ ਸਨ ਦੋ ਪਹਿਲੇ ਉਹ ਲੈ ਕੇ ਆ ਚਾਰ ਨੰਬਰ ਚਲੋ ਲੋਕਾਂ ਨੂੰ ਪਤਾ ਲੱਗ ਜਾਏਗਾ ਗਿਲੋ ਦੂ ਕਬੂਤਰ ਕਿਸ ਤਰ੍ਹਾਂ ਦੇ ਸਨ ਕਿਉਂਕਿ ਕਾਲੇ ਮੋਹਲਿਆਂ ਚੋਂ ਨਿਕਲੇ ਨੇ ਕਾਲੇ ਮੋਹਲਿਆਂ 'ਚ ਗਿਲੋ ਦੂ ਪਾ ਰਹੇ ਉਹ ਐਂਦੀਆਂ ਨਿਕਲੇ ਨੇ ਪਿੰਡੇ ਸਾਫ ਵਾਲੇ ਵਿੱਚੋਂ ਨਹੀਂ ਕਿਉਂਕਿ ਜਦੋਂ ਪੱਠਾ ਨਿਕਲੇ ਨਾ ਮੈਂ ਕਿਹਾ ਵੇਖੋ ਕਿੱਥੇ ਥਰੋ ਬੈਕ ਟੁੱਟ ਗਿਆ ਕਿ ਬਿਲਕੁਲ ਗਿਲੋ ਦੂ ਨਿਕਲ ਆਇਆ ਹੁਣ ਤਾਂ ਬਟੇਰੇ ਕਬੂਤਰ ਮੈਲੀਆਂ ਅੱਖਾਂ ਵਾਲੇ ਕਬੂਤਰ ਸਿਰਫ ਕੰਨ ਚਿੱਟਾ ਹੋਣਾ ਚਾਹੀਦਾ ਸੀ ਅੱਗੇ ਵਾਲਾ ਕਰ ਦੇਖੋ ਹੁਣ ਅਸੀਂ ਬੜੇ ਕਬੂਤਰ ਸਾਡੇ ਦੋਸਤਾਂ ਨੂੰ ਮਿਕਸ ਕਰ ਲਏ ਨੇ ਦੇਖੋ ਮੈਂ ਅਸਾਂ ਸਾਡੇ ਕੋਲ ਨੇ ਸਾਡੇ ਕੋਲ ਜ਼ਿਆਦਾ ਕਬੂਤਰ ਮਿਕਸ ਨੇ ਹਾਂਜੀ ਬਿਲਕੁਲ ਇਸੇ ਤਰ੍ਹਾਂ ਤੇ ਉਹਨਾਂ ਚੋਂ ਬਟੇਰੇ ਵੀ ਨਿਕਲ ਆਉਂਦੇ ਨੇ ਉਹਨਾਂ ਚੋਂ ਚੂਹੇ ਵੀ ਨਿਕਲ ਆਉਂਦੇ ਨੇ ਉਹਨਾਂ ਚੋਂ ਚਪੜੇ ਨਿਕਲ ਆਉਂਦੇ ਨੇ ਅਜੇ ਕਰਨਲ ਕਬੂਤਰ ਨੇ ਕਿਉਂਕਿ ਬਾਹਰ ਨੇ ਉਹਨਾਂ ਦੇ ਵਿੱਚ ਅੱਗੇ ਤੁਹਾਨੂੰ ਇੱਕ ਕਬੂਤਰ ਪਾਇਆ ਜਿਸ ਉਹ ਛੱਤ ਵਾਲਾ ਸੀ ਉਹ ਛੱਤ ਵਾਲੇ ਵੀ ਨਿਕਲ ਆਉਂਦੇ ਨੇ ਤੇ ਜਿਹੜਾ ਪਰ ਹੈ ਉਹਨਾਂ ਦੇ ਵਿੱਚੋਂ ਨਿਕਲਦੇ ਬਿਲਕੁਲ ਜਿਹੜਾ ਪਰ ਇੱਕ ਵਾਰੀ ਪਿਆ ਉਹਨੇ ਕਿਤੇ ਨਾ ਕਿਤੇ ਜਾ ਕੇ ਨਿਕਲ ਨਹੀਂ ਤੁਸੀਂ ਪਿਓਰ 35 ਵਾਲਾ ਜੋੜਾ ਨਾ ਚੋਂ ਬਟੇਰਾ ਨਿਕਲਿਆ ਹੋਏਗਾ ਲਾਲ ਉਹਦੇ ਚ ਚੂਹੇ ਵੀ ਨਿਕਲ ਆਏ ਕੁਛ ਕਿਉਂਕਿ ਪਰ ਹੈ ਨਾ ਵਿੱਚ ਬਲੱਡ ਹੈ ਓਰਿਜਨਲ ਜਿਹੜੀਆਂ ਨਸਲਾਂ ਇਹਨਾਂ ਸੇਮ ਬੱਚੇ ਕਰਦੀਆਂ ਹਾਂਜੀ ਉਹ ਇੱਕ ਲਾਲ ਉਹ ਸੇਮ ਕਬੂਤਰ ਗੱਲੋ ਦੂ ਜਿਹੜੇ ਨੇ ਓਰਿਜਨਲ ਕਬੂਤਰ ਸਨ ਇਹਨਾਂ ਦੇ ਵਿੱਚ ਕੋਈ ਕਦੇ ਦੂਜਾ ਕੋਈ ਕਬੂਤਰ ਨਹੀਂ ਨਿਕਲਿਆ ਜਿਹੜੇ ਜਿੰਨਾ ਚਿਰ ਜਿਹੜੇ ਅਸਾਂ ਦੇ ਕਿਸੇ ਕੋਲ ਨਿਕਲਦਾ ਹੋਵੇ ਤਾਂ ਸਾਨੂੰ ਪਤਾ ਨਹੀਂ ਚਲੋ ਹੁਣ ਤੇ ਮੈਂ ਵੀ ਚੁੱਪ ਕਰਕੇ ਪਹਿਲੀ ਮੁਲਾਕਾਤ ਸੀ ਤੇ ਆ ਗਿਆ ਘਰ ਵਾਲੇ ਕਬੂਤਰਾਂ ਦਾ ਕਿਦੋਂ ਸ਼ੌਕ ਕਰਵਾਉਣਾ ਉਹ ਹੈ ਹੀ ਕਬੂਤਰ ਨੇ ਘਰ ਵਾਲੇ ਨਹੀਂ ਬਹੁਤ ਮੁਖਤਲਿਫ ਨੇ ਮੈਂ ਵੇਖ ਚੁੱਕਿਆ ਵੀਡੀਓ ਮੈਂ ਇਸ ਤੋਂ ਮੰਨਣਾ ਕੋਈ ਨਹੀਂ ਸਵੈ ਸਭ ਥੋੜ੍ਹੀ ਜਿਹੀ ਕੁਰਸੀ ਤੁਸੀਂ ਇੱਥੇ ਕਰੋ ਉਸਤਾਦ ਦਾ ਦੇ ਹੱਥ ਵਿੱਚ ਸ਼ੌਕ ਕਰਾ ਨਹੀਂ ਬੈਠਣਾ ਨਹੀਂ ਸ਼ੌਕ ਹੀ ਨਹੀਂ ਸਾਰੀ ਪਹਿਲੇ ਅੱਖ ਦਿਖਾ ਦੀ ਇਹ ਇੱਥੇ ਇੱਥੇ ਅੱਖ ਦਿਖਾ ਦੀ ਉਸਤਾਦ ਜੀ ਨਾਲ ਇਹਨਾਂ ਦੀ ਡੈਫੀਨੇਸ਼ਨ ਵੀ ਕਰਦੇ ਹਨ ਕਿਹੜੇ ਕਬੂਤਰ ਦੇ ਕਿਵੇਂ ਬਣਾਏ ਜੀ ਇਹ ਕਾਲੇ ਮੂੰਹ ਵਾਲੇ ਕਬੂਤਰ ਤੇ ਸਾਡੇ ਕਰਨਲ ਕਬੂਤਰ ਮਿਕਸ ਕਰਕੇ ਸਾਨੂੰ ਬਣਾਏ
लेकिन यह सारा इस तरह समझ लो कि अगलो दो कबूतर निकल आए ऐसे तरह जामनू शेडा पैदियाँ वो इतों तक तो रख दिया गाड़े आ जाते हैं ठीक है जरा अख दिखानी है ताकि दोस्तों को क्लियर हो कुमन साहब थोड़ी कुर्सी तरह करो ठीक है जी दूसरा क्वेश्चन तू कदों होर पढ़ लिया जेड़े मैनू बखाए से ना काले मूह वाला चुड़िया सीने वाले वो दो लै के ये देखें जी माशाल्लाह सियालकोटी कबूतर अब तो देखने को मिलते ही नहीं है इस लेवल इस कैलिबर के कबूतर माशाल्लाह क्या बात है उस्ताद जी जरा हाथ पढ़ के पूरा कबूतर बनाओ ये देखें जी उस्ताद जी काले मूह वाले और बटेरे बटेरे यानी कि वो कर्नल कर्नल कबूतर जेड़े ने ये सियालकोट के कबूतर दूसरा पर्वा क्या बात है मुझे ये पारुस्ता जी ये वाला जो पारा आ रहा है ये बटेरों की वजह से या काले मूंग वालों की वजह से बटेरियां की वजह ना माशाल्लाह पूछता जी पूछ रहा ਕਰਨਲ ਦੋ ਫੜ ਲਿਆ ਪਹਿਲਾਂ ਹੁਣ ਭਾਜੀ ਦੱਸਿਆ ਜੇ ਉਸ ਕਿਹੜੇ ਕਰਨਲ ਲਿਆਉਣਾ ਸਾਕੋ ਪੱਠਾ ਨੀ ਉਧਰ ਜਿੱਥੇ ਕਾਲੇ ਮੂੰਹ ਵਾਲੇ 10 ਨੰਬਰ ਪੱਠੀਆਂ ਛੱਡੀ ਦੀਆਂ ਜਿਹਨੇ ਬੱਚੇ ਫਾਲੇ ਨੇ ਛੋਟਿਆਂ ਖੁੱਡਿਆਂ ਚ ਇਧਰੋਂ ਦੂਸਰਾ ਖੁੱਡਾ ਉਹਦੇ ਵਿੱਚ ਆਇਆ ਨਾ ਕਰਨਲ ਪੱਠਾ ਇੱਕ ਜੋੜੇ ਲਾਇਆ ਆਹੋ ਉਹ ਵਾਲਾ ਲੈ ਆਇਆ ਜਾਂ ਉਹ ਵਾਲਾ ਪੱਠਾ ਕਰਨਲ ਲੈ ਆਇਆ ਜਿਹੜਾ ਉਹ ਇੱਧਰੋਂ ਦੋ ਨੰਬਰ ਵੱਡੇ ਖੁੱਡੇ 'ਚ ਨੇ ਚਿੱਟਿਆ ਉਹ ਜਿਹੜਾ ਜੌਂਸਰਾ ਜਿਹੜਾ ਇੱਥੇ ਮੈਂ ਕਿਹਾ ਉਹ ਜੋੜੇ ਦਾ ਜਿਹੜਾ ਨੁੱਕਰੇ 'ਚ ਭਲਿਆ ਅਸਲ ਘਰ 16 ਇਹਨਾਂ ਦੇ ਐਂਜ ਖਾਮੀਆਂ ਆਉਣਗੇ ਇਹਨਾਂ ਦੀਆਂ ਚਿੱਟੀਆਂ ਖਾਮੀਆਂ काले मूह वाला थोड़ा
ਸਾਥ ਜਿਰਕੇ ਥੱਕ ਨਾ ਜਾਏਗੀ ये देखिए इसकी आंख उससे डिफरेंट है। हाँ थोड़ी सी लेकिन शेड मिलता है। शेड मिलता है हाँ जी शेड नहीं जैसे ऐसे भी काले मोमन नारायण नारायण सा जी इसमें और उसमें देखिए कलर में फर्क है पैटर्न में। अभी डार्क भी हैं ये वक्त के साथ हो जाना पैटर्न चल रहा है इसमें। ये ऐसे भी रहते हैं ये ऐसे भी रहेंगे साफ भी रहेंगे डार्क भी होंगे जिनके डिफरेंट आते हैं इनमें। ये देखो तो अच्छा सीन है बिल्कुल जो उनसे बात सीधा करना पड़े दूसरा वो गंदा गाढ़ा है बहुत ज्यादा गाढ़ा नहीं है उन्हें बहुत गाढ़ा हो जाना क्या शानदार बात ये देखो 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 सर जी नजर आए दोस्तों अभी ये पेपर देख रहे हैं ये जो सियालकोट कबूतरों के बारे में ये एक ट्रेंड है कि इनका पेपर मोटा होता है तीली मोटी होती है। अभी ये सियालकोट कबूतर है इनका पेपर भी देख लें इनकी तीली भी देख लें ये देख रहे हैं और परों की बनावट भी देख लें आठवां पर भी देख लें ये नीचे से मेरी जो फिंगर का शेड है वो नज़र आ रहा है जी उस्ताद जी। हेलो मैं वो थी ना मैं बैठा था जी उस्ताद जी केड़े ने भाई 11 करना लेके आया सी चूहा कबूतर ओदी वजह अब ये देख लें इसका पेपर भी ये पेपर ये देख रहे हैं अब ये मेकिंग है सब दूसरा पर दिखा ये भी देखिए ये दोस्तों मेरी नजर आ रही है क्या बात है माशाल्लाह सर पूरा जरा परिंदा दिखाएं माशाल्लाह सर ये सर आप नहीं जाने फजी बटेरा कबूतर तक वो आया जो दो बटेरे अपनी असल हालत है जेड़े अजय दसे अजय सुनर बटेरा पर मैंने एफ बटेरा को उतरे कर्नल को उतरी वैसे है जी क्रॉस पर है लेकिन निकलिया दा बटेरा है निकलिया बटेरा है हां जी चलो सानू को असल भी बहा दियो अपनी असल हालत ये निकलिया दा बटेरा है लेकिन है भी के ये कर्नल को उतरे भी ये भी कर्नल ये विच माशाल्लाह क्रॉस पर है दूसरा पद दिखाया जा रहा है क्या हुआ दिखाओ जरा पद ये पेंटिंग वाले के नेड़े भी जा रहे हैं वो शेड जहा बनता है
ਮਾਸ਼ਾਅੱਲਾ ਇਹ ਵੀ ਕਰਨ ਵਾਲੇ ਇਹ ਵੀ ਕਰਨ ਲੋ ਫਿਰ ਇਹ ਹੁਣ ਛਾਤਾ ਵਾਲਾ ਨਿਕਲਿਆ ਤਾਂ ਤਕਰੀਬਨ ਇਹ ਵੀ ਕਰਨ ਵਾਲੇ ਇਹ ਵੀ ਕਰਨ ਵਾਲੇ ਕਿਉਂਕਿ ਜਿਹੜਾ ਪਰ ਹੈ ਰੱਖਣਾ ਇਹਦੀ ਅੱਖ ਥੋੜ੍ਹੀ ਦੂਜਿਆਂ ਨਾਲੋਂ ਗਹਿਰੀ ਹੈ ਹਾਂਜੀ ਗਹਿਰੀ ਹੈ ਬਿਲਕੁਲ ਗਹਿਰੀ ਡਿਫਰੈਂਸ਼ੀਏਟ ਹੈ ਇਹ ਬਿਲਕੁਲ ਬਰਾਉਨ ਗਹਿਰੀ ਅੱਖਾਂ ਚੋਂ ਨਿਕਲਦਾ ਹੈ ਇਹਦਾ ਤਾਂ ਪਰ ਵੀ ਦੂਜੇ ਮੋਤੀ ਲੱਗਾ ਹੈ ਭਾਅ ਜੀ ਕੋਈ ਬਟੇਰਾ ਸਾਨੂੰ ਪੁੱਛੋ ਕਰੋ ਜੇ ਇੱਥੇ ਕੋਈ ਲਾਲ ਮੋਤੀਆਂ ਵਾਲੇ